वाहेगुरु जी का खालसा, वाहेगुरु जी की फतेह। गुड मॉर्निंग संगत, देख रहे सारे दर्शकों का बहुत बहुत स्वागत है। मैं हाँ रूही ग्रोवर। तो अज दिन है सोमवार 27 दिसंबर 2021। तो देसी पूर्व महीने की मिति है 13। तो अज का दिन 1705 ईस्वी माता गुजर कौर के छोटे साहबजादे साहबजादा फतेह सिंह जी तो साहबजादा जोरावर सिंह जी इन्ह की शहादत हुई सी। असी इन्ह की शहादत में प्रणाम करते हैं ते शो की शुरुआत करते हैं। तो शो में आज साढ़े नाल ने साढ़े सीनियर पत्रकार खुशहाल सिंह जी। खुशहाल सिंह जी, तुहाड़े प्रोग्राम में स्वागत है। असी तुहाड़े तो जानना चाहते हैं कि की कारण सी ते उस वेले केड़े मुगल हाकम सी। रूही जी, सब तो पहला देश विदेश विच वसदी सारी संगत नूं अज दे दिन जिहड़ा जिहनूं शहीदी सभा किया जांदा, शहीदी जोड़ मेला फतेहगढ़ साहब च मनाया जा रहा है। ते जिसे तुसीं पहला दस्सिया ही है कि छोटे साहबजादियां नूं जिहड़ा श्रद्धांजलि सारा सिख जगत दे रहा है, असीं भी अपने सारे जिहड़े दर्शक ने उहनां नूं जिहड़े आ उहनां दे राहीं जिहड़ी अपनी हाज़री लवाउणा चाहुंदे। जिस तरह तुसीं दस्सिया है कि अज दे दिन जिहड़े उस समय दे मुगल हाकम सीगे वजीर खां जिन्हां दा नुमाइंदा सीगा सूबा सीगा उहदे अधीन जिहड़े मुगल एक शहादत हुई साहबजादियां दी माता गुजर कौर दी, ते बड़ा इतिहास विच कई इवें दे वाकये वापरदे है, बहुत इंट्रस्टिड हुंदे है। देखो जदों गुरु नानक साहब जी इस धरती ते आए ते नाल ही मुगल बादशाह पहले बादशाह जिहड़े आ बाबर ओह इस जिहड़े हिंदुस्तान दी धरती उत्ते आउंदे आ, उहनां दा बाबर उहनां नूं कैद कर लैंदा। उस तों बाद वार्तालाप वी आ, साडे साखीकार दसदे है कि उन्होंने गुरु साहब जी तो वर मंगया कि मैनू जिहड़ा सता दा जिहड़ा आ उह इत्थों दित्ता जावे। तो यह जिहड़ा उन्हां दा मुगल हाकम दा खात्मा है जिहड़ा वह दसवें पातशाह जिहड़े आखिरी गुरु सिख पंथ दे गुरु है, सिखां दे गुरु है, तो उन्हां दे समें जिहड़ा आ इत्थे औरंगजेब है जिहड़ा असीं कहीए सही अर्थां दे विच लास्ट, क्योंकि उस तों बाद बहादुर शाह दा थोड़ा जिहा टाइम है। तो उस तो बाद इन्हों की जी मुगल हाक जी सल्तनत है यदा भी जरा अंतम दौर हो शुरू हो जाता है। जिस तरह तुम क्या है कि असी जानते ही हैं कि गुरु साहब जी का जरा संघर्ष है वो भावें गुरु अर्जन देव जी तो शहादत का जरा सिलसिला शुरू हों, तो जरा गुरु तेग बहादुर जी नवें पातशाह जेडे दादा जी है ना साहबजादियां दे गुरु गोबिंद सिंह जी दे पिता जी ने, उन्हां दे समें ये बहुत पीक ते पहुँच जांदा है। तो ये जिहड़ा पोह दा महीना आ इहनूं शहीदी पंदरवाड़ा असीं पहलां वड्डे साहबजादां दा मना के हटे हाँ, तो अज जिहड़ा आ 11 पोह तो लैके 13 पोह जिहड़ा आ साहबजादियां दा जिहड़ा आ उह सरहंद दे विच पेशी हुंदी है वजीर खां दे दरबार दे विच। वो अपनी थां ते इक वक्खरा इक इतिहास है, इहनूं कई एंगल तो असीं देख सकदे हां। और रूही जी, सब तो वड्डी गल तां इह है कि किसी भी जिहड़ी हुकूमत है उहदा कोई धर्म नहीं हुंदा, उहदा धर्म सियासत हुंदी है। जे असीं कहीए कि उस समय सरहंद एक बहुत वड्डा मन्निया परवन्निया शहर सी जिथे बहुत वड्डे स्कालर बहुत वड्डे बुद्धिजीवी मुगल जिहड़े आ उह रहिंदे सीगे, जिहड़े इस्लाम दे धारनी सी, इस्लाम दे बहुत ज़्यादा लोकां नूं आप भी ते प्रचार ते प्रसार दे विच अपना योगदान पा रहे सीगे। उन्हां दे समें उन्हां दे धर्म दे उल्ट जा के छोटे साहबजादियां नूं जां माता गुजर कौर नूं इस्लाम मुताबक कोई सज़ा नहीं सी दित्ती जा सकदी, क्योंकि जिहड़ा इस्लाम दा कानून है उह आग्या नहीं सी दिंदा। इस वास्ते फिर उन्हां ने जिहड़े उन्हां दे कबीले ट्राइब दे कानून है उन्हां दा सहारा लैंदिया होया जिहड़ा आ उह शहादतां दा जिहड़ा हुक्म दित्ता गया, क्योंकि असीं जाणदे ही हां जिथे मुगल दरबार दे विच लोक दोषी है नाल सुचानंद जिहड़ा कहिण नूं हिंदू धर्म दे नाल संबंध रखदा आ उहदी भी भूमिका साहबजादियां नूं जिहड़ा शहीद कराउण दे विच वड्डी बणदी है। ते 22 धार दे राजे आ जिहड़े उह सारे राजे रूही जी हिंदू है, उहनां 'च कोई मुसलमान जां होर कोई धर्म दा नहीं है। ਉਹ 22 धार ਦੇ ਰਾਜੇ ਆ ਜਿਹੜੇ ਗੁਰੂ ਸਾਹਿਬ ਜੀ ਨੂੰ ਆਨੰਦਪੁਰ ਸਾਹਿਬ ਤੋਂ ਨਿਕਲਣ ਲਈ ਮਜਬੂਰ ਕਰਦੇ ਆ। ਉਹ ਵੱਖਰਾ ਅਸੀਂ ਪਿਛਲੇ ਵੀ ਸਮੇਂ 'ਚ ਡਿਸਕਸ ਕੀਤਾ ਸੀ ਕਿ ਉੱਥੇ ਧਰਮ ਦਾ ਜਿਹੜਾ ਆ ਉਹ ਸਹਾਰਾ ਲਿਆ ਗਿਆ ਆ, ਕੁਰਾਨ ਦਾ ਸਹਾਰਾ ਲੈ ਕੇ ਉਹਦੀ ਕਸਮ ਖਾਧੀ ਗਈ ਆ। ਦੂਜੇ ਪਾਸੇ ਹਿੰਦੂ ਰਾਜੇ ਆ ਜਿਹੜੇ ਗੀਤਾ
ਤੇ ਗਊ ਆਟੇ ਦੀ ਬਣਾ ਕੇ ਸੋਹਾਂ ਕਸਮਾਂ ਖਾਂਦੇ ਆ ਕਿ ਤੁਸੀਂ ਜਿਹੜਾ ਇਹ ਕਿਲਾ ਖਾਲੀ ਕਰਦੇ ਹੋ ਤੁਹਾਨੂੰ ਜਿਹੜਾ ਸੁਰੱਖਿਅਤ ਰਸਤਾ ਦਿੱਤਾ ਜਾਊਗਾ। ਤੇ ਬਾਅਦ ਵਿੱਚ ਜੋ ਕੁਝ ਹੁੰਦਾ ਆ ਅਸੀਂ ਦੇਖਿਆ, ਗੜੀ ਚਮਕੌਰ ਦੀ ਗੜੀ ਦੇ ਵਿੱਚ ਇੱਕ ਲੜਾਈ ਲੜੀ ਗਈ, ਉਹਦੇ 'ਚ ਵੱਡੇ ਸਾਹਿਬਜ਼ਾਦੇ ਤੇ ਪੰਜ ਪਿਆਰਿਆਂ 'ਚੋਂ ਸ਼ਹੀਦ ਜਿਹੜੇ ਕਈ ਸਿੱਖ ਸ਼ਹੀਦ ਹੁੰਦੇ ਆ। ਤੇ ਇਹ ਵੇ ਅਗਲਾ ਜਿਹੜਾ ਸਿਲਸਿਲਾ ਚੱਲਦਾ ਆ ਛੋਟੇ ਸਾਹਿਬਜ਼ਾਦੇ ਜਿਹੜੇ ਪਰਿਵਾਰ ਵਿਛੋੜਾ ਜਿੱਥੇ ਹੈਗਾ ਆ ਵੱਡਾ ਗੁਰਦੁਆਰਾ ਵੀ ਆ ਅੱਜ ਸਰਸਾ ਨਦੀ ਦੇ ਕੰਢੇ, ਉਹ ਪਰਿਵਾਰ ਦਾ ਜਿਹੜਾ ਆ ਉਹ ਅਲੱਗ ਅਲੱਗ ਹੋ ਜਾਂਦਾ ਗੁਰੂ ਸਾਹਿਬ ਜੀ ਦਾ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਜਿਹੜੇ ਆ ਉਹਨਾਂ ਦੇ ਜਿਹੜਾ ਰਸੋਈਆ ਗੰਗੂ ਰਸੋਈਆ ਆ ਉਹਦੇ ਨਾਲ ਜਿਹੜੇ ਪਿੰਡ ਸਿਹੜੀ ਪਹੁੰਚ ਜਾਂਦੇ ਆ, ਜਿੱਥੋਂ ਉਹ ਘਰ ਰਹਿ ਕੇ ਦੱਸਿਆ ਜਾਂਦਾ ਪੁਰਾਣੀਆਂ ਕਥਾਵਾਂ ਨੇ ਕਹਾਣੀਆਂ ਕਿ ਉਹ ਜਿਹੜਾ ਆ ਬੇਈਮਾਨ ਹੋ ਜਾਂਦਾ ਆ ਅਤੇ ਮਾਤਾ ਜੀ ਕੋਲ ਕੁਛ ਪੈਸੇ ਹੈ ਉਹ ਪੈਸੇ ਚੋਰੀ ਕਰ ਲੈਂਦਾ ਆ। ਅਤੇ ਮਾਤਾ ਜੀ ਜੋ ਪੁੱਛਦੇ ਆ ਤਾਂ ਉਹ ਇੱਕ ਬਹਾਨਾ ਸੀਗਾ, ਐਕਚੁਲੀ ਉਹ ਸਟੇਟ ਦੇ ਸਾਹਮਣੇ ਜਿਹੜਾ ਵੱਡਾ ਉਹਨਾਂ ਨੇ ਨਾਮ ਰੱਖੇ ਹੋਏ ਸੀ ਉਹਨੂੰ ਉਮੀਦ ਸੀ ਕਿ ਇਹਨਾਂ ਦੇ ਉਹਨੂੰ ਜਦੋਂ ਮੈਂ ਦਰਬਾਰ 'ਚ ਪੇਸ਼ ਕਰਾਂਗਾ ਅਤੇ ਮੈਨੂੰ ਦੁਨਿਆਵੀ ਤੌਰ 'ਤੇ ਬਹੁਤ ਕੁਛ ਜਿਹੜਾ ਮਾਲ ਹੈ ਸਰਕਾਰ ਦੇ ਜਿਹੜੇ ਉਹ ਬਹੁਤ ਮਿਲੇਗਾ। ਅਤੇ ਇਸੇ ਕਰਕੇ ਉਹ ਸਰਹੰਦ ਦੇ ਸੂਬੇਦਾਰ ਕੋਲ ਪਹੁੰਚ ਕਰਦਾ ਆ, ਉਹਨੂੰ ਉਹਨਾਂ ਦੀ ਸੂਚਨਾ ਦਿੰਦਾ ਆ, ਮੁਕਵਰੀ ਕਰਦਾ ਆ ਅਤੇ ਉਹਨਾਂ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਸਰਹੰਦ ਵਿੱਚ ਲਿਜਾਇਆ ਜਾਂਦਾ ਆ। ਅਤੇ ਨਾਲ ਹੀ ਇੱਕ ਬਹੁਤ ਵੱਡਾ ਜਿਹੜਾ ਆ ਸ਼ੇਖ ਸਾਹਿਬ ਸਰਹੰਦੀ ਦਾ ਜਿਹੜਾ ਸਕੂਲ ਚੱਲਦਾ ਸੀ ਜਿਹੜਾ ਥੋਟ ਦਾ ਉਹਨਾਂ ਦਾ ਬਹੁਤ ਵੱਡਾ ਇੱਕ ਅਸੀਂ ਕਹੀਏ ਸਕਾਲਰ ਸੀ ਇਸਲਾਮ ਦਾ, ਉਹਦਾ ਵੀ ਸਾਹਿਬਜ਼ਾਦਿਆਂ ਦਾ ਜਿੱਥੇ ਫਤਿਹਗੜ੍ਹ ਗੁਰਦੁਆਰਾ ਆ ਉਹਦੇ ਨਾਲ ਹੀ ਉਹ ਇੱਕ ਜਿਹੜਾ ਆ ਸਥਾਨ ਹੈ ਜਿਹਦੇ ਬਾਰੇ ਕਿਹਾ ਜਾਂਦਾ ਕਿ ਜਿਹੜਾ ਮੁਸਲਮਾਨ ਜਿਹੜਾ ਆ ਉਹ ਮੱਕੇ ਨਹੀਂ ਜਾ ਸਕਦਾ ਅਤੇ ਉਸ ਸਥਾਨ 'ਤੇ ਦਰਸ਼ਨ ਕਰ ਲਵੇ ਉਹ ਉਹਦੇ ਬਰਾਬਰ ਹੀ ਗਿਣਿਆ ਜਾਂਦਾ। ਇਸਲਾਮ ਤਾਂ ਜਿਹੜੇ ਧਰਮ ਦੇ ਧਾਰਨੀ ਹੈ ਉਹਨਾਂ ਦੇ ਵਿੱਚ ਉਹਦਾ ਬੜਾ ਸਤਿਕਾਰ ਹੈ। ਸੋ ਉਸ ਥਾਂ ਦੇ ਉੱਤੇ ਉਹਨਾਂ ਦੇ ਸਾਹਮਣੇ ਜਿਹੜੇ ਆ ਕੁਰਾਨ ਦੇ ਉਲਟ ਜਾ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਮਾਤਾ ਜੀ ਦੀ ਸ਼ਹਾਦਤ ਹੁੰਦੀ ਹੈ, ਜਿਹੜੇ ਇੱਕ ਬਹੁਤ ਝਿਮਰ ਜਾਤ ਦੇ ਹੈਗੇ ਮੋਤੀ ਮਹਿਰਾ ਜੀ ਉਹ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਂਦੇ ਆ ਅਤੇ ਉਹਨਾਂ ਦੀ ਮਦਦ ਕਰਦੇ ਆ, ਉਹਦਾ ਵੀ ਪਰਿਵਾਰ ਆ ਜਿਹੜਾ ਕਹਿੰਦੇ ਆ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਂਦਾ ਆ। ਇਸ ਤਰ੍ਹਾਂ ਜਿਹੜਾ ਵਾਕਿਆ ਆ ਇਹਨਾਂ ਦੇ ਵਿੱਚ ਹੁੰਦਾ ਆ ਅਤੇ ਉਹ ਸਾਹਮਣੇ ਇੱਕ ਸਟੇਟ ਦਾ ਜਿਹੜਾ ਹੁੰਦਾ ਆ ਰਾਜ ਦਾ ਇੱਕ ਬਹੁਤ ਵੱਡਾ ਲਾਲਚ ਹੈ, ਬਹੁਤ ਵੱਡਾ ਜਿਹੜਾ ਸਰਕਾਰ ਹਰ ਜਿਹੜੇ ਆ ਤਰੀਕੇ ਅਪਣਾਉਂਦੀਆਂ ਸਟੇਟ, ਉਹ ਚਾਹੁੰਦੇ ਆ ਕਿ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ ਸਪੁੱਤਰ ਹੈ ਜਿਹੜੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਜਿਹੜਾ ਆ ਉਹ ਆਪਣਾ ਧਰਮ ਛੱਡ ਦੇਣ, ਆਪਣਾ ਅਸੂਲ ਛੱਡ ਦੇਣ ਅਤੇ ਅਸੀਂ ਜਿਹੜਾ ਆ ਉਹਨਾਂ ਨੂੰ ਉਹਨਾਂ ਦੇ ਅਕੀਦੇ ਤੋਂ ਜਿਹੜਾ ਆ ਡੋਲਣ ਵਾਸਤੇ ਕਿਸੇ ਨਾ ਕਿਸੇ ਤੋਂ ਮਜਬੂਰ ਕਰ ਦਈਏ, ਪਰ ਇਸਦਾ ਨਹੀਂ ਵਾਪਰਦਾ ਕਿਉਂਕਿ ਸਾਹਿਬਜ਼ਾਦੇ ਆ ਜਿਹੜੇ ਉਹਨਾਂ ਨੂੰ ਗੁੜਤੀ ਮਿਲੀ ਆ ਜਾਂ ਜਿਸ ਤਰ੍ਹਾਂ ਦੇ ਪਾਲ ਪੋਸ਼ਣ ਹੋਇਆ ਆ ਗੁਰੂ ਪਰਿਵਾਰ ਦਾ ਉਹਨਾਂ 'ਤੇ ਅਸਰ ਹੈ। ਮਾਤਾ ਜੀ ਉਹ ਇਸਤਰੀ ਨੇ ਜਿਨ੍ਹਾਂ ਨੇ ਆਪਣਾ ਪਤੀ ਦਾਨ ਕੀਤਾ ਲੋਕਾਂ ਵਾਸਤੇ ਕੁਰਬਾਨ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ, ਉਸ ਤੋਂ ਬਾਅਦ ਇੱਕ ਲੰਮਾ ਸਫ਼ਰ ਹੈ ਸਾਹਿਬਜ਼ਾਦੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਬਹੁਤ ਛੋਟੀ ਹੈ ਅਤੇ ਉਹਨਾਂ ਦੇ ਮਾਮੇ ਆ ਜਿਹੜੇ ਉਹ ਉਹਨਾਂ ਦੀ ਪਾਲਣਾ ਪੋਸ਼ਣਾ ਕਰਦੇ ਆ ਦੇਖਦੇ ਆ ਅਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦਾ ਇੱਕ ਵੱਖਰਾ ਇਤਿਹਾਸ ਹੈ ਜਿਹੜਾ ਪਿੱਛੇ ਖੜ੍ਹਾ ਆ। ਤੋ 1699 ਦੇ ਵਿੱਚ ਖਾਲਸਾ ਪੰਥ ਸਿਰਜਿਆ ਜਾਂਦਾ ਆ, ਉਹਨਾਂ ਦੀ ਸਾਜਨਾ ਹੁੰਦੀ ਹੈ, ਉੱਥੇ ਇੱਕ ਨਵੇਂ ਪੰਥ ਦਾ ਜਿਹੜਾ ਨੀਂਹ ਪੱਥਰ ਖਾਲਸਾ ਪੰਥ ਦਾ ਰੱਖਿਆ ਜਾਂਦਾ ਆ ਅਤੇ ਇਸ ਵਾਸਤੇ ਜਿਹੜਾ ਇੱਕ ਮੁਗਲ ਹਾਕਮਾਂ ਦੇ ਨਾਲ ਵੀ ਟਕਰਾਅ ਹੁੰਦਾ ਆ ਔਰ ਇਹਦੇ ਵਿੱਚ 22 ਧਾਰ ਦੇ ਰਾਜੇ ਆ ਜਿਹੜੇ ਉਹ ਇੱਕ ਵੱਡੀ ਭੂਮਿਕਾ ਜਿਹੜੀ ਆ ਦੇ ਰੂਪ ਵਿੱਚ ਸਾਹਮਣੇ ਆਉਂਦੇ ਆ। ਸੋ ਇਹ ਸਾਰਾ ਕੁਛ ਜਿਹੜਾ ਆ ਭਾਣਾ ਆ ਇਹ ਵਾਪਰਦਾ ਆ ਉਹਨਾਂ ਨੂੰ ਦੇ ਵਿੱਚ ਇੱਕ ਵੱਡਾ ਜਿਹੜਾ ਹੈਗਾ ਧਰਮਾਂ ਤੋਂ ਉੱਤੇ ਉੱਠ ਕੇ ਜੇ ਗੱਲ ਕਰਨੀ ਚਾਹੀਏ ਅਸੀਂ ਤਾਂ ਉਸ ਸਮੇਂ ਸ਼ੇਰ ਜਿਹੜਾ ਨਵਾਬ ਸ਼ੇਰ ਖਾਂ ਹੈ ਮਲੇਰਕੋਟਲੇ ਵਾਲਾ ਉਹਦੇ ਭਰਾ ਦੀ ਲੜਾਈ ਦੇ ਵਿੱਚ ਗੁਰੂ ਸਾਹਿਬ ਜੀ ਦੇ ਹੱਥੋਂ ਜਿਹੜੀ ਹੈ ਮੌਤ ਹੋ ਜਾਂਦੀ ਹੈ ਤਾਂ ਸਾਹਿਬਜ਼ਾਦਿਆਂ ਨੂੰ ਦੇ ਜੋ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਵਜ਼ੀਰ ਖਾਂ ਅਤੇ ਹੋਰ ਸੁੱਚਾ ਆਨੰਦ ਹੈ ਉਹ ਉਹਨੂੰ ਕਹਿੰਦੇ ਆ ਕਿ ਤੇਰਾ ਭਰਾ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਸੀਗਾ ਲੜਾਈ ਦੇ ਵਿੱਚ ਅਤੇ ਹੁਣ ਤੇਰੇ ਕੋਲ ਬਹੁਤ ਵਧੀਆ ਮੌਕਾ ਆ ਅਤੇ ਤੂੰ ਇਹਨਾਂ ਨੂੰ ਮਾਰ ਕੇ ਉਹਨਾਂ ਦੇ ਪਰਿਵਾਰ ਦੇ ਜਿਹੜੇ ਛੋਟੇ ਬੱਚੇ ਆ ਅਤੇ ਉਹ ਬਦਲਾ ਲੈ ਸਕਦੇ ਆ। ਪਰ ਜਿਹਨਾਂ ਨੂੰ ਇਸਲਾਮ ਦੀ ਸਮਝ ਹੈ, ਜਿਨ੍ਹਾਂ ਨੇ ਕੁਰਾਨ ਪੜ੍ਹੀ ਹੋਈ ਹੈ ਅਤੇ ਕੁਰਾਨ ਦੇ ਸਿਧਾਂਤ ਜਿਨ੍ਹਾਂ ਨੂੰ ਪਤਾ ਆ ਉਹ ਕਹਿੰਦੇ ਆ ਕਿ ਸਾਡੀ ਜਿਹੜੀ ਆ ਸ਼ੇਰ ਜਿਹੜੇ ਮੁਹੰਮਦ ਸ਼ੇਰ ਖਾਨ ਜੀ ਨੇ
ਉਹ ਕਹਿੰਦੇ ਆ ਕਿ ਮੇਰੀ ਦੁਸ਼ਮਣੀ ਗੁਰੂ ਗੋਬਿੰਦ ਸਿੰਘ ਜੀ ਨਾਲ ਹੈ ਤੇ ਉਹਨਾਂ ਨੇ ਮੇਰਾ ਭਰਾ ਆ ਜਿਹੜਾ ਉਹ ਲੜਾਈ ਜੰਗੇ ਮੈਦਾਨ ਦੇ ਵਿੱਚ ਸ਼ਹੀਦ ਕੀਤਾ ਆ ਤੇ ਜਦੋਂ ਮੌਕਾ ਬਣਿਆ ਤੇ ਮੈਂ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਾਈ ਲੜਾਂਗਾ ਪਰ ਜੰਗੇ ਮੈਦਾਨ ਦੇ ਵਿੱਚ ਇਹ ਜਿਹੜੇ ਬੱਚੇ ਆ ਇਹਨਾਂ ਬੱਚਿਆਂ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਨਿੱਜੀ ਤੌਰ ਤੇ ਨਾ ਮਾਤਾ ਜੀ ਨਾਲ ਮੈਂ ਦੁਸ਼ਮਣੀ ਹੈ ਤੇ ਇਸ ਕਰਕੇ ਮੈਂ ਉਹਨਾਂ ਦੇ ਵਿੱਚੋਂ ਵਾਕ ਆਊਟ ਕਰ ਦਿੰਦੇ ਆ ਕਚਹਿਰੀ ਦੇ ਵਿੱਚੋਂ ਤੇ ਉਹ ਸਾਡੇ ਅਕੀਦਿਆਂ ਦੇ ਵਿੱਚ ਇਹ ਵਸਿਆ ਹੋਇਆ ਆ ਤੇ ਉਹਨਾਂ ਨੇ ਜਿਹੜਾ ਮੌਕੇ ਤੇ ਹਾਹ ਦਾ ਨਾਰਾ ਮਾਰਿਆ ਕਿ ਇਹ ਮੈਂ ਇਹਨਾਂ ਦੇ ਹੱਕ 'ਚ ਨਹੀਂ ਕਿ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਸ਼ਹੀਦ ਕੀਤਾ ਜਾਵੇ ਪਰ ਉਹਦੇ ਨਾਲ ਹੀ ਜਿਹੜਾ ਕਹਿਣ ਨੂੰ ਉਹ ਹਿੰਦੂ ਧਰਮ ਦਾ ਧਾਰਨੀ ਹੈ ਸੁੱਚਾ ਆਨੰਦ ਹੈ ਖੱਤਰੀ ਆ ਉਹ ਵੀ ਉਹ ਹਿੰਦੂ ਧਰਮ ਦਾ ਇੱਕ ਬਹੁਤ ਵੱਡਾ ਅਸੀਂ ਕਈ ਸਪੋਰਟਰ ਹੈ ਪਰ ਉਹ ਇਹ ਕਹਿੰਦਾ ਕਿ ਨਹੀਂ ਇਹ ਸਾਹਿਬਜ਼ਾਦੇ ਆ ਜਿਹੜੇ ਇਹ ਸੱਪਾਂ ਦੇ ਬੱਚੇ ਹੈ ਅਤੇ ਇਹਨਾਂ ਸੱਪਾਂ ਦੇ ਬੱਚਿਆਂ ਨੂੰ ਜੰਮਦਿਆਂ ਹੀ ਮਾਰਨਾ ਜਾਇਜ਼ ਹੁੰਦਾ ਆ ਅਤੇ ਇਹਨਾਂ ਨੂੰ ਵੱਡੇ ਨਾ ਹੋਣ ਦਿੱਤਾ ਜਾਵੇ ਸੋ ਉਹ ਇਹਨਾਂ ਤੋਂ ਬਦਲਾ ਲੈਣਾ ਉਹਦੇ ਵਿੱਚੋਂ ਹੀ ਜਿਹੜਾ ਆ ਇੱਕ ਟ੍ਰਾਈਬ ਦਾ ਜਿਹੜਾ ਕਾਨੂੰਨ ਹੈ ਉਸ ਮੁਤਾਬਕ ਕਿਉਂਕਿ ਸਿੱਧੇ ਸਾਹਿਬਜ਼ਾਦਿਆਂ ਨੂੰ ਉਹ ਸ਼ਾਦਾ ਨਹੀਂ ਕਰ ਸਕਦੇ ਉਹਨਾਂ ਦੇ ਨਾਲ ਕੋਈ ਉਹਨਾਂ ਨੂੰ ਜਿਹੜਾ ਔਖਾ ਆ ਤਾਂ ਉਹ ਫਿਰ ਇੱਕ ਤਰੀਕਾ ਲੱਭਦੇ ਆ ਉਹ ਤਰੀਕਾ ਕੀ ਹੈ ਕਿ ਇਹਨਾਂ ਨੂੰ ਜਿੰਦੇ ਨੀਆਂ ਦੇ ਵਿੱਚ ਚਿਣ ਕੇ ਸਰ ਕੇ ਇਸ ਤਰ੍ਹਾਂ ਇਹਨਾਂ ਦਾ ਜਿਹੜਾ ਆ ਉਹ ਜਿਹੜਾ ਆ ਉਹ ਕਤਲ ਕਰ ਦਿੱਤਾ ਜਾਵੇ ਭਾਵ ਸ਼ਹੀਦ ਕਰ ਦਿੱਤਾ ਜਾਵੇ ਸੋ ਇਹਦੇ ਬਾਰੇ ਵੀ ਰੋਹੀ ਜੀ ਬਹੁਤ ਸਾਰੇ ਵੱਖ ਵੱਖ ਵਿਚਾਰਧਾਰਾ ਨੇ ਉਹਨਾਂ ਦੇ ਸ਼ਹਾਦਤ ਕਿਸ ਤਰ੍ਹਾਂ ਹੋਈ ਕਈ ਕਹਿੰਦੇ ਆ ਕਿ ਉਹ ਜਿਵਾ ਕੀਤੇ ਗਏ ਇਹਦੇ ਵਿੱਚ ਸਟੇਟ ਦਾ ਇੱਕ ਹੋਰ ਜਿਹੜਾ ਸਰੂਪ ਵੀ ਸਾਹਮਣੇ ਆਉਂਦਾ ਆ ਕਿ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਕਰਨ ਵਾਸਤੇ ਸਮਾਣਾ ਜਿਹੜਾ ਉਸ ਟਾਈਮ ਦਾ ਵੱਡਾ ਮੁਗਲਾਂ ਦਾ ਇੱਕ ਥਾਂ ਹੈਗਾ ਆ ਜਿੱਥੇ ਖਾਨਦਾਨੀ ਜਲਾਦ ਰਹਿੰਦੇ ਆ ਅਤੇ ਉਹਦੇ ਉੱਥੋਂ ਦਾ ਇੱਕ ਜਲਾਦ ਹੈ ਜਿਹੜਾ ਪਹਿਲਾਂ ਗੁਰੂ ਅਰਜਨ ਦੇਵ ਜੀ ਸ਼ਹਾਦਤ ਕਰਦਾ ਆ ਬਾਅਦ 'ਚ ਉਹਨਾਂ ਦੇ ਜਿਹੜੇ ਅਗਲੇ ਵਾਰਸ ਨੇ ਉਹ ਜਿਹੜੇ ਆ ਉਹ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਕਰਦੇ ਆ ਅਤੇ ਬਾਅਦ 'ਚ ਉਹਨਾਂ ਦੇ ਅਗਲੇ ਜਿਹੜੇ ਵਾਰਸ ਨੇ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਉਹਨਾਂ ਦਾ ਕਚਹਿਰੀ 'ਚ ਕੋਈ ਕੇਸ ਚੱਲ ਰਿਹਾ ਆ ਉਹਨਾਂ ਨੂੰ ਇਹ ਲਾਲਚ ਦਿੱਤਾ ਜਾਂਦਾ ਕਿ ਜੇ ਤੁਸੀਂ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਕਰ ਦਿਉ ਤਾਂ ਤੁਹਾਡਾ ਉਹ ਜਿਹੜਾ ਕੇਸ ਆ ਉਹ ਮਾਫ਼ ਕਰ ਦਿੱਤਾ ਜਾਏਗਾ ਅਤੇ ਉਹਦੇ ਵਿੱਚ ਜਿਹੜਾ ਆ ਉਹ ਲਾਲਚ ਦੇ ਅਧੀਨ ਆ ਕੇ ਸਾਹਿਬਜ਼ਾਦਿਆਂ ਨੂੰ ਦੀ ਸ਼ਹਾਦਤ ਸ਼ਹੀਦ ਕਰਨਾ ਮੰਨ ਲੈਂਦੇ ਆ ਕਿਉਂਕਿ ਉਸ 'ਤੇ ਆਮ ਜਿਹੜਾ ਜਲਾਦ ਹੈ ਉਹ ਐਡਾ ਜਿਹੜਾ ਜਾਣਦਾ ਆ ਇਸਲਾਮ ਧਰਮ ਨੂੰ ਜਿਹੜਾ ਜਿਹਨੂੰ ਜਿਹੜਾ ਧਾਰਮਿਕ ਅਕੀਦਾ ਆ ਉਹ ਕੋਈ ਵੀ ਵਿਅਕਤੀ ਹੈ ਜਿਹੜਾ ਕਿਸੇ ਧਰਮ ਦਾ ਵੀ ਹੋਵੇ ਇਸ ਤਰ੍ਹਾਂ ਦਾ ਜ਼ੁਲਮ ਕਰਨਾ ਜਿਹੜਾ ਆ ਉਹ ਉਹਨੂੰ ਠੀਕ ਨਹੀਂ ਲੱਗਦਾ ਸੋ ਇਸ ਤਰ੍ਹਾਂ ਜਿਹੜਾ ਉਹਨਾਂ ਸ਼ਹਾਦਤ ਹੈ ਉਹਦੇ ਵਿੱਚ ਦੱਸਿਆ ਜਾਂਦਾ ਫਿਰ ਉਹਨਾਂ ਨੂੰ ਜਿਵਾ ਕੀਤਾ ਜਾਂਦਾ ਲਾਸਟ 'ਤੇ ਜਦੋਂ ਉਹਨੂੰ ਨੀਹਾਂ ਦੇ ਵਿੱਚ ਚਿੰਨ ਤੋਂ ਬਾਅਦ ਪੂਰੀ ਤਰ੍ਹਾਂ ਸ਼ਹੀਦ ਨਹੀਂ ਹੁੰਦੇ ਤਾਂ ਉਹਨਾਂ ਨੂੰ ਫਿਰ ਬਾਅਦ 'ਚ ਸ਼ਹੀਦ ਕੀਤਾ ਜਾਂਦਾ ਇਹਦੇ ਬਾਰੇ ਵੀ ਹੈ ਵੀ ਉਹ ਛੁਰੀ ਨਾਲ ਉਹਨਾਂ ਨੂੰ ਜਿਵਾ ਕੀਤਾ ਜਾਂਦਾ ਤਲਵਾਰ ਨਾਲ ਕੀਤਾ ਜਾਂਦਾ ਇਹਦੇ 'ਚ ਮਤਭੇਦ ਹੋ ਸਕਦੇ ਹੈ ਪਰੰਤੂ ਜਿਸ ਤਰੀਕੇ ਨਾਲ ਅਸੀਂ ਜਾਣਦੇ ਹਾਂ ਸ਼ਹਾਦਤਾਂ ਤੋਂ ਬਾਅਦ ਉਹਨਾਂ ਦਾ ਜਿਹੜਾ ਉਹਨਾਂ ਦਾ ਸਰੀਰ ਪਾਲ ਜਿਹੜਾ ਆ ਮ੍ਰਿਤਕ ਸਰੀਰ ਹੈ ਜਿਹੜਾ ਉਹ ਉਹਨਾਂ ਦੀ ਦੇਖਭਾਲ ਇੱਕ ਖੱਤਰੀ ਜਿਹੜਾ ਹੈਗਾ ਆ ਦੀਵਾਨ ਟੋਡਰਮਲ ਜਿਹੜਾ ਉਸ ਸਮੇਂ ਬਹੁਤ ਅਮੀਰ ਵਿਅਕਤੀ ਹੈ ਉਹ ਸਾਹਮਣੇ ਆਉਂਦਾ ਆ ਅਤੇ ਉਹ ਇੱਕ ਬਹੁਤ ਜਿਹੜੇ ਹੈ ਉਹਦੇ ਸਾਹਮਣੇ ਇੱਕ ਸਵਾਲ ਹੁੰਦਾ ਆ ਜਦੋਂ ਆਗਿਆ ਮੰਗਦਾ ਆ ਸੂਬੇ ਕੋਲੋਂ ਕਿ ਮੈਂ ਇਹਨਾਂ ਦਾ ਜਿਹੜੇ ਮਾਤਾ ਜੀ ਨੇ ਔਰ ਸਾਹਿਬਜ਼ਾਦੇ ਆ ਇਹਨਾਂ ਦੇ ਸਰੀਰ ਨੂੰ ਜਿਹੜਾ ਆ ਉਹ ਅੰਤਿਮ ਕਿਰਿਆ ਕਰਨੀ ਚਾਹੁੰਦਾ ਅਤੇ ਉਹਨਾਂ ਦੇ ਸਾਹਮਣੇ ਸਵਾਲ ਰੱਖਦੇ ਆ ਕਿ ਇਹ ਤੈਨੂੰ ਜ਼ਮੀਨ ਜਿਹੜੀ ਮਹਿੰਗੀ ਲੈਣੀ ਪਊਗੀ ਉਹਦੇ ਵਾਸਤੇ ਸਾਡੀਆਂ ਸਾਖੀਆਂ ਜਾਂ ਸਾਖੀਕਾਰਾਂ ਨੇ ਜੋ ਦੱਸਿਆ ਆ ਕਿ ਉਹ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜਿਹੜੀ ਉਹ ਦੁਨੀਆ ਭਰ ਦੀ ਸਾਰੀ ਜਗ ਦੇ ਵਿੱਚ ਜਿਹੜੀ ਮਹਿੰਗੀ ਥਾਂ ਆ ਉਹ ਜਿਹੜੀ ਹੈ ਉਹ ਦਿੱਤੀ ਜਾਂਦੀ ਆ ਤਾਂ ਟੋਡਰਮੱਲ ਨੂੰ ਇਹ ਜਿਹੜਾ ਮੌਕਾ ਮਿਲਦਾ ਆ ਸੇਵਾ ਦਾ ਉਸ ਇਹ ਸੇਵਾ ਦੇ ਲੈ ਕੇ ਫਿਰ ਉਹ ਜਿਹੜਾ ਹੁਣ ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ ਉੱਥੇ ਜਿਹੜਾ ਆ ਕੇ ਉਹਨਾਂ ਦਾ ਤਿੰਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਂਦਾ ਆ ਉਹਨਾਂ ਨੇ ਕਿੰਨੇ ਚਿਰ ਤੱਕ ਦੇਖਭਾਲ ਕੀਤੀ ਸੀ ਉਹ ਦੇਖੋ ਜੀ ਉਹ ਤਾਂ ਜਦੋਂ ਵੀ ਉਹਨਾਂ ਦਾ ਸੰਸਕਾਰ ਅੰਤਿਮ ਸੰਸਕਾਰ ਦੀ ਦੇਖਭਾਲ ਤਾਂ ਕੀ ਕਰਨੀ ਆ ਜੋ ਮੌਕਾ ਮਿਲਿਆ ਕਿਉਂਕਿ ਅਸੀਂ ਜਾਣਦੇ ਹਾਂ ਕਿ ਉਹਨਾਂ ਦਾ 13 ਨੂੰ ਸ਼ਹੀਦ ਹੋ ਜਾਂਦੀ ਹੈ ਤਾਂ ਅਗਲੇ ਦਿਨ ਜਿਹੜਾ ਉਹਨਾਂ ਦੇ ਜਿਹੜਾ ਅੰਤਿਮ ਸੰਸਕਾਰ ਹੁੰਦੇ ਆ ਅਤੇ ਉਹ ਜਿਹੜਾ ਆ ਉਹਨਾਂ ਦਾ ਬਿਬਾਨ ਸਾਹਿਬ ਗੁਰਦੁਆਰਾ ਹੈ ਜਿੱਥੇ ਉਹਨਾਂ ਦਾ ਪਹਿਲਾਂ ਉਹਨਾਂ ਦੇ ਜਿਹੜੇ ਸਰੀਰ ਸੀਗੇ ਉਹ ਰੱਖੇ ਗਏ ਸੀਗੇ ਇੱਕ ਵੱਖਰਾ ਵਿਸ਼ਾ ਹੈਗਾ ਆ ਪਰੰਤੂ ਜਿਸ ਮਕਸਦ ਨਾਲ ਇਹਨਾਂ ਦੀ ਸ਼ਹਾਦਤ ਕੀਤੀ ਗਈ ਸੀ ਉਸ ਮਕਸਦ ਵਿੱਚ ਮੁਗਲ ਦਰਬਾਰ ਜਾਂ ਅਸੀਂ ਕਈ ਸਾਰੇ ਉਹ ਫੇਲ ਹੋ ਜਾਂਦੀ ਹੈ ਸਾਰੀ ਉਸ ਕਿਸਮ ਦਾ ਵਰਤਾਰਾ ਜਿਹੜਾ ਫੇਲ ਹੁੰਦਾ ਆ ਕਿਉਂਕਿ ਉਸ ਤੋਂ ਬਾਅਦ
एक एक दौर चलता हैगा पूरा ये गुरु साहब जी इतों जाते माछीवाड़े के जंगलों तो होंदे होए दिना कांगड़ थां ते पहुँचते हैं जा गुरद्वारा रायकोट दे विच हैगा या टालियाना उत्थे जाके उन्हां नूं एक जिहड़ा मैसेज मिलता है कि साहबजादे जिहड़े आ छोटे साहबजादे इस तरह जिहड़े शहादत हो गई है ते उत्थे गुरु साहब जी ऐलान करदे आ कि हुण ये जिहड़ा मुगलां दा लास्ट जिहड़ा है राज है इहदा जिहड़ा आ उह इक काई दे बूटे नूं पुट के कहिंदे आ कि इहनां दा जिहड़ा हुण इत्थों जड़ पुट्टी जाणी है क्योंकि जुल्म जदों इस पद्धर ते हो जाए रूही जी ते उह अंतम उहदा इही हुंदा है हल इही हुंदा है कि हर जिहड़ा राज है उह जदों न्याय ते ना चले जुल्म ते उतरे आवे ते उहदा जिहड़ा अंत होणा जिहड़ा तय हुंदा है उस इसे तरह जिहड़े मुगल राज दे विच इस्लाम धर्म के धारनी सी जिहड़े वधिया लोग सी ਉਹ ਵੀ ਜਿਹੜਾ ਉਹਨਾਂ ਨੇ ਲੋਕਾਂ ਨੇ ਬਹੁਤ ਬੁਰਾ ਮਨਾਇਆ ਅਸੀਂ ਜਾਣਦੇ ਹਾਂ ਜਦੋਂ ਅੱਗੇ ਜਾ ਕੇ ਇਹਦਾ ਬਦਲਾ ਲਿਆ ਜਾਂਦਾ ਆ ਹਾਂਜੀ ਜਦੋਂ ਲਾਸਟ ਲੜਾਈ ਹੁੰਦੀ ਹੈ ਵਜ਼ੀਰ ਖਾਨ ਦੇ ਨਾਲ ਤੇ ਉਹ ਸਿਰਫ ਸਿੱਖ ਹੀ ਨਹੀਂ ਉਹਦੇ ਵਕਤ ਵਿੱਚ ਬਹੁਤ ਸਾਰੇ ਮੁਸਲਮਾਨ ਜ਼ਿਮੀਂਦਾਰ ਜਿਹੜੇ ਮੁਗਲ ਰਾਜ ਤੋਂ ਆਕੀ ਨੇ ਉਹ ਵੀ ਜਿਹੜਾ ਆ ਸਿੱਖਾਂ ਦਾ ਸਾਥ ਦਿੰਦੇ ਆ ਬਾਬਾ ਬੰਦਾ ਬਹਾਦਰ ਦਾ ਸਾਥ ਦਿੰਦੇ ਆ ਬਹੁਤ ਸਾਰੇ ਹੋਰ ਇਨਸਾਫ ਪਸੰਦ ਲੋਕ ਹੈ ਜਿਹੜੇ ਉਹ ਨਾਲ ਰਲਦੇ ਆ ਸੋ ਇਹ ਇੱਕ ਵੱਡਾ ਦੌਰ ਜਿਹੜਾ ਆ ਉਹ ਚੱਲਦਾ ਸ਼ਹਾਦਤਾਂ ਦਾ ਇਹਨਾਂ ਸ਼ਹਾਦਤਾਂ ਦੇ ਵਿੱਚ ਜਿਹੜਾ ਆ ਗੁਰੂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣ ਤੋਂ ਬਾਅਦ ਸਮਾਜ ਦੇ ਵਿੱਚ ਜਿਸ ਤਰ੍ਹਾਂ ਦਾ ਦੀਆਂ ਗੱਲਾਂ ਚਰਚਾਵਾਂ ਚੱਲਦੀਆਂ ਗੁਰੂ ਸਾਹਿਬ ਜੀ ਦੀਨਾ ਕਾਂਗੜ ਤੋਂ ਹੁੰਦੇ ਹੋਏ ਜਿਹੜਾ ਆ ਉਹ ਫਿਰ ਦੱਖਣ ਵੱਲ ਨੂੰ ਜਿਹੜੇ ਆ ਉਹ ਚਾਲੇ ਪਾ ਲੈਂਦੇ ਆ ਕਿਉਂਕਿ ਉਸ ਤੋਂ ਬਾਅਦ ਕੁਝ ਚਿਰ ਉਹ ਸਾਬੋ ਕੀ ਤਲਵੰਡੀ ਦੇ ਵਿੱਚ ਪੜਾਅ ਕਰਦੇ ਆ ਇੱਥੇ ਵੱਡੀ ਇਹ ਗੱਲ ਹੈ ਕਿ ਉਹ ਸਟੇਟ ਹੈ ਜਿਹੜੀ ਉਹ ਦਹਿਸ਼ਤ ਪਾਉਣਾ ਚਾਹੁੰਦੀ ਹੈ ਸ਼ਹਾਦਤਾਂ ਕਰਕੇ ਪਰੰਤੂ ਜਿਹੜੇ ਇਤਿਹਾਸਕਾਰ ਨੇ ਉਹ ਦੱਸਦੇ ਹੈ ਕਿ ਗੁਰੂ ਸਾਹਿਬ ਜੀ ਜਦੋਂ ਮੁਕਤਸਰ ਦੇ ਲੜਾਈ ਤੋਂ ਬਾਅਦ ਦਮਦਮਾ ਸਾਹਿਬ ਪਹੁੰਚਦੇ ਹੈ ਅਤੇ ਉੱਥੇ 1,00,000 ਜਿਹੜਾ ਹੈ ਵਿਅਕਤੀ ਹੈ ਉਹ ਅੰਮ੍ਰਿਤ ਖੰਡੇ ਕੀ ਪੌਲ ਕਾ ਦਾ ਜਿਹੜਾ ਅੰਮ੍ਰਿਤ ਲੈਂਦਾ ਖੰਡੇ ਕੀ ਪੌਲ ਲੈ ਕੇ ਸਿੱਖ ਬਣ ਜਾਂਦਾ ਹੈ ਸੋ ਇਹ ਇੱਕ ਆਪਣੇ ਆਪ 'ਚ ਹੈ ਕਿ ਜਿਹੜੀ ਦਹਿਸ਼ਤ ਪਾਉਣਾ ਚਾਹੁੰਦੇ ਆ ਸਮਾਜ 'ਚ ਉਹ ਦਹਿਸ਼ਤ ਪਾਉਣ ਵਿੱਚ ਕਾਮਯਾਬ ਨਹੀਂ ਹੁੰਦੇ ਜਿਹੜਾ ਇੱਥੋਂ ਵੀ ਗੁਰੂ ਸਾਹਿਬ ਜੀ ਨੂੰ ਜਿਹੜੇ ਲੈ ਕੇ ਜਾਂਦੇ ਆ ਉੱਚ ਦਾ ਪੀਰ ਬਣਾ ਕੇ ਕੱਢ ਕੇ ਲੈ ਕੇ ਜਾਂਦੇ ਆ ਉਹ ਵੀ ਜਿਹੜੇ ਆ ਉਹ ਕੋਈ ਹਿੰਦੂ ਜਾਂ ਸਿੱਖ ਨਹੀਂ ਹੈ ਉਹ ਵੀ ਜਿਹੜੇ ਆ ਇਸਲਾਮ ਧਰਮ ਦੇ ਧਰਮ ਨੂੰ ਮੰਨਣ ਵਾਲੇ ਲੋਕ ਨੇ ਜਿਹੜੇ ਉਹ ਆਪਣਾ ਰਿਸਕ ਲੈ ਕੇ ਅੱਗੇ ਲੈ ਜਿਹੜੇ ਇਕੱਲਾ ਦਾ ਪਰਿਵਾਰ ਹੈ ਜਿੱਥੇ ਗੁਰੂ ਸਾਹਿਬ ਜੀ ਜਾ ਕੇ ਸ਼ਰਨ ਲੈਂਦੇ ਆ ਉਹ ਵੀ ਇਸਲਾਮ ਧਰਮ ਦੇ ਧਾਰਨੀ ਹੈ ਅਤੇ ਇਸ ਤਰ੍ਹਾਂ ਜਿਹੜਾ ਜ਼ੁਲਮ ਕੀਤਾ ਜਾਂਦਾ ਆ ਅਤੇ ਉਹਦਾ ਜੋ ਸਮਾਜ ਵਿੱਚ ਜਿਹੜਾ ਪ੍ਰਭਾਵ ਪੈਨਿਕ ਜਿਸ ਤਰ੍ਹਾਂ ਦਾ ਉਹ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ ਸਟੇਟ ਉਹ ਸਟੇਟ ਵਿੱਚ ਫੇਲ ਹੋਈ ਹੈ ਬੁਰੀ ਤਰ੍ਹਾਂ ਕਿਉਂਕਿ ਲੋਕ ਉਸ ਤੋਂ ਬਾਅਦ ਵੱਡੀ ਗਿਣਤੀ 'ਚ ਸਾਹਮਣੇ ਆਉਂਦੇ ਆ ਉਹ ਆਪਣਾ ਉਹ ਧਰਮ ਦਾ ਜਾਂ ਹੋਰ ਕੋਈ ਗੱਲਾਂ ਜਿਹੜੀਆਂ ਰੁਕਾਵਟਾਂ ਪਾਉਣੀਆਂ ਚਾਹੁੰਦੇ ਆ ਉਹ ਨਹੀਂ ਪੈਣ ਦਿੱਤੀਆਂ ਜਾਂਦੀਆਂ ਤਾਂ ਇਹਦੇ ਵਿੱਚ ਮਾਛੀਵਾੜੇ ਦਾ ਬਹੁਤ ਵੱਡਾ ਇਤਿਹਾਸ ਹੈ ਮਾਛੀਵਾੜੇ ਦੇ ਜੰਗਲਾਂ ਵਿੱਚ ਗੁਰੂ ਸਾਹਿਬ ਜੀ ਜਿਸ ਤਰ੍ਹਾਂ ਜਾ ਕੇ ਠਹਿਰਦੇ ਆ ਅਤੇ ਉੱਥੋਂ ਉਹਨਾਂ ਦਾ ਅਗਲਾ ਪੜਾਅ ਜਿਹੜਾ ਸ਼ੁਰੂ ਹੁੰਦਾ ਆ ਸੋ ਅੱਜ ਦਾ ਜਿਹੜਾ ਇਹ ਅਸੀਂ ਜਿਹੜਾ ਅੱਜ ਦੇ ਦਿਨ ਅਸੀਂ ਸਾਰਾ ਪੰਥ ਉਹਨਾਂ ਨੂੰ ਨਮਸਤਕ ਧਰਤੀ ਹੈ ਜਿਹੜੀ ਪਵਿੱਤਰ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ ਜਿਹਦਾ ਪਹਿਲਾ ਨਾਂ ਸਰਹੰਦ ਹੈ ਸਰਹੰਦ ਤੋਂ ਫਤਿਹਗੜ੍ਹ ਦੇ ਵਿੱਚ ਤਬਦੀਲ ਹੁੰਦੀ ਹੈ ਉੱਥੇ ਫਤਿਹ ਹੁੰਦੀ ਹੈ ਫਤਿਹ ਜਿੱਤ ਦੀ ਫਤਿਹ ਹੁੰਦੀ ਹੈ ਗੁਰੂ ਸਾਹਿਬ ਜੀ ਦੀ ਫਤਿਹ ਨਹੀਂ ਜਿੱਤ ਦੀ ਫਤਿਹ ਹੁੰਦੀ ਹੈ ਉੱਥੇ ਅਤੇ ਸੱਚ ਹੈ ਜਿਹੜਾ ਉਸ ਜਿਹੜਾ ਸੱਚ ਦਾ ਬੋਲਬਾਲਾ ਆ ਉਹ ਉੱਥੇ ਹੁੰਦਾ ਆ ਉਹਦਾ ਨਾਂ ਬਦਲ ਕੇ ਜਿਹੜੀ ਐਡੀ ਵੱਡੀ ਸਟੇਟ ਹੈ ਉਹ ਜਿਹੜਾ ਉੱਥੇ ਦਾ ਰੋਹੀ ਜੀ ਸੂਬਾ ਸਰਹੰਦ ਹੈ ਉਹ ਏਸ਼ੀਆ ਦਾ ਉਹ ਵੱਡਾ ਜਰਨੈਲ ਹੈ ਜਿਹਨੇ ਆਪਣੀ ਜ਼ਿੰਦਗੀ 'ਚ ਕੋਈ ਲੜਾਈ ਹਾਰੀ ਨਹੀਂ ਸੀ ਪਰੰਤੂ ਇਸ ਜ਼ੁਲਮ ਕਰਨ ਤੋਂ ਬਾਅਦ ਉਹ ਜਿਹੜਾ ਤਬਾਹੀ ਦਾ ਕਾਰਨ ਬਣਦਾ ਆ ਸਾਡੀਆਂ ਲੋਕ ਕਹਾਵਤਾਂ ਨੇ ਇੱਥੇ ਕਿ ਜਦੋਂ ਇਹ ਅਸੀਂ ਇੱਟ ਨਾਲ ਇੱਟ ਖੜਕਾਉਣੀ ਮੁਹਾਵਰਾ ਆਉਂਦਾ ਆ ਤਾਂ ਇਹ ਕਿਹਾ ਜਾਂਦਾ ਆ ਕਿ ਸਮਾਣੇ ਅਤੇ ਸਰਹੰਦ ਦੀ ਦੋ ਵੱਡੇ ਕੇਂਦਰ ਹੈ ਇੱਥੇ ਇਸਲਾਮ ਦੇ ਉਹਨਾਂ ਦੀ ਇੱਟ ਨਾਲ ਇੱਟ ਖੜਕਾਈ ਜਾਂਦੀ ਹੈ ਭਾਵ ਕਿ ਉਹਨਾਂ ਦੀ ਤਬਾਹੀ ਹੁੰਦੀ ਹੈ ਅਤੇ ਤਬਾਹੀ ਦੇ ਵਿੱਚ ਵੀ ਆਪਣਾ ਸਿਧਾਂਤ ਨਹੀਂ ਭੁੱਲਦੇ ਵੇਖੋ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ ਤਾਂ ਸਮਾਜ ਦੇ ਵਿੱਚ ਗੁੱਸਾ ਤਾਂ ਭਰਦਾ ਆ ਬਸ ਗੁੱਸੇ ਦੇ ਵਿੱਚ ਕੀ ਉਹ ਆਪਣਾ ਵਿਵੇਕ ਖੋ ਲੈਂਦੇ ਆ ਇਹ ਵੱਡਾ ਸਵਾਲ ਹੈ ਰੂਹੀ ਜੀ ਬਹੁਤ ਸਾਰੇ ਧਾਰਮਿਕ ਕੇਂਦਰ ਹੈ ਸਰਹੰਦ ਦੇ ਵਿੱਚ ਬਹੁਤ ਸਾਰੀਆਂ ਮਸੀਤਾਂ ਨੇ
ਬਕਬਰੇ ਆ ਇੱਥੇ ਬਿਲਕੁਲ ਨਾਲ ਫਤਿਹਗੜ੍ਹ ਸਾਹਿਬ ਜਿੱਥੇ ਉਹਨਾਂ ਦਾ ਕਿਲ੍ਹਾ ਆ ਜਦੋਂ ਕਿਲ੍ਹਾ ਤਬਾਹ ਕੀਤਾ ਜਾਂਦਾ ਤੇ ਉਹ ਜਿਹੜਾ ਸ਼ੇਖ ਸਾਹਿਬ ਸਰਹੱਦੀ ਹਾਲਾਂਕਿ ਉਹ ਜ਼ਿੰਮੇਵਾਰ ਗੁਰੂ ਅਰਜਨ ਦੇਵ ਜੀ ਸ਼ਹਾਦਤ ਵਾਸਤੇ ਵੀ ਪਰੰਤੂ ਉਹ ਕਿਉਂਕਿ ਧਾਰਮਿਕ ਦਾ ਉਹਨਾਂ ਦਾ ਸਥਾਨ ਹੈ ਤਾਂ ਸਿੱਖ ਹੈ ਜਿਹੜੇ ਜਾਂ ਸਿੱਖ ਫੌਜ ਹੈ ਕਿਸੇ ਇੱਕ ਵੀ ਧਾਰਮਿਕ ਸਥਾਨ ਨੂੰ ਦੇ ਦਾ ਨੁਕਸਾਨ ਨਹੀਂ ਕਰਦੇ ਢਹਿ ਢੇਰੀ ਨਹੀਂ ਕਰਦੇ ਉਹ ਉਸੇ ਤਰ੍ਹਾਂ ਸੁਰੱਖਿਅਤ ਰਹੇ ਆ ਅਤੇ ਬੰਦਾ ਸਿੰਘ ਬਹਾਦਰ ਹੈ ਜਿਹੜੇ ਉਸ ਵੱਡੇ ਜਰਨੈਲ ਆ ਉਸ ਸਮੇਂ ਦੇ ਉਹ ਕਹਿੰਦੇ ਆ ਕਿ ਕੋਈ ਕਿਸੇ ਲਾਇਬ੍ਰੇਰੀ ਦਾ ਅੱਜ ਅਸੀਂ ਕਿਤੇ ਦੌਰ 'ਚ ਜਾ ਰਹੇ ਹਾਂ 21ਵੀਂ ਸਦੀ 'ਚ ਲੰਘ ਰਹੇ ਹਾਂ ਅੱਜ ਵੀ ਜਿੰਨੀਆਂ ਲੜਾਈਆਂ ਹੁੰਦੀਆਂ ਨੇ ਉੱਥੇ ਰੂਹੀ ਜੀ ਬਹੁਤ ਜਿਹੜਾ ਲਿਟਰੇਚਰ ਦਾ ਇਹ ਕੇਂਦਰ ਹੈ ਉਹ ਤਬਾਹ ਕਰ ਦਿੱਤੇ ਜਾਂਦੇ ਨੇ ਅਸੀਂ ਪਿੱਛੇ ਵੀ ਦੇਖਿਆ ਆ ਸਾਡੇ ਪੰਜਾਬ 'ਚ ਵੀ ਹੋਇਆ 1984 ਦੇ ਵਿੱਚ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਗਿਆ ਜੂਨ 1984 'ਚ ਅਤੇ ਸਾਡੀ ਲਾਇਬ੍ਰੇਰੀ ਆ ਜਿਹੜੀ ਗੁਰੂਆਂ ਦੀਆਂ ਲਿਖਤਾਂ ਸੀਗੀਆਂ ਉਹ ਤਬਾਹ ਕਰ ਦਿੱਤੀਆਂ ਗਈਆਂ ਅਜੇ ਤੱਕ ਵੀ ਸਿੱਖ ਮੰਗ ਕਰ ਰਹੇ ਆ ਕਿ ਸਾਡਾ ਉਹ ਜਿਹੜਾ ਆ ਲਿਟਰੇਚਰ ਮੋੜਿਆ ਜਾਵੇ ਪਰੰਤੂ ਉਸ ਸਮੇਂ ਵੀ ਜਿਹੜੇ ਗੁਰੂ ਕੇ ਸਿੱਖ ਨੇ ਜਾਂ ਗੁਰੂ ਕੀਆਂ ਫੌਜਾਂ ਨੇ ਉਹ ਇਹਨਾਂ ਗੱਲਾਂ ਦਾ ਧਿਆਨ ਰੱਖਦੀਆਂ ਉਹ ਕਿਸੇ ਤਰ੍ਹਾਂ ਅਲਾਓ ਨਹੀਂ ਕਰਦੀਆਂ ਕਿ ਇਹ ਜਿਹੜਾ ਆ ਇੱਥੋਂ ਦਾ ਜਿਹੜਾ ਲਿਟਰੇਚਰ ਹੈ ਕਿਉਂਕਿ ਲਿਟਰੇਚਰ ਦਾ ਆਪਣਾ ਕੋਈ ਧਰਮ ਨਹੀਂ ਹੁੰਦਾ ਧਾਰਮਿਕ ਸਥਾਨਾਂ ਦਾ ਆਪਣਾ ਕਿਉਂਕਿ ਉਹਦੇ ਪ੍ਰਬੰਧਕ ਕਈ ਵਾਰੀ ਮਾੜੇ ਜਾਂ ਚੰਗੇ ਹੁੰਦੇ ਰਹਿੰਦੇ ਆ ਅਤੇ ਇਸ ਕਰਕੇ ਜਿਹੜੇ ਬਹੁਤ ਵੱਡੇ ਸਥਾਨ ਸੀਗੇ ਇਸਲਾਮ ਦੇ ਨਾਲ ਸੰਬੰਧ ਰੱਖਦੇ ਸਰਹੰਦ ਦੇ ਨਾਲ ਉਹਨਾਂ ਦੀ ਤਬਾਹੀ ਨਹੀਂ ਕੀਤੀ ਜਾਂਦੀ ਤਬਾਹੀ ਸਿਰਫ ਸਟੇਟ ਦੇ ਸਿੰਬਲਾਂ ਦੀ ਕੀਤੀ ਜਾਂਦੀ ਆ ਜਿਹੜੇ ਹਕੂਮਤ ਦੇ ਸਿੰਬਲ ਨੇ ਉਹ ਤਹਿਸ ਨਹਿਸ ਹੁੰਦੇ ਆ ਅਤੇ ਜਿਹੜਾ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਦਾ ਹੁਕਮ ਦਿੰਦਾ ਹੈ ਵਜ਼ੀਰ ਖਾਂ ਉਹਦੀ ਲਾਸ਼ ਆ ਸਾਡੇ ਚੰਡੀਗੜ੍ਹ ਦੇ ਨੇੜੇ ਰੂਹੀ ਜੀ ਚੱਪੜਚਿੜੀ ਦਾ ਮੈਦਾਨ ਹੈ ਉੱਥੇ ਇੱਕ ਜੰਡ ਦਾ ਦਰਖਤ ਹੈ ਅੱਜ ਵੀ ਮੌਜੂਦ ਹੈ ਜਿੱਥੇ ਉਹਦੀ ਜਿਹੜੀ ਹੈ ਵਜ਼ੀਰ ਖਾਂ ਦੀ ਲਾਸ਼ ਟੰਗੀ ਜਾਂਦੀ ਹੈ ਉਹ ਸ਼ਹਾਦਤ ਤੋਂ ਬਾਅਦ ਅਤੇ ਵਜ਼ੀਰ ਖਾਂ ਨੂੰ ਕੋਈ ਜਿਹੜਾ ਬੰਦਾ ਉਹਨੂੰ ਕਤਲ ਕਰਦਾ ਆ ਉਹ ਕੋਈ ਬਹੁਤ ਵੱਡਾ ਜਰਨੈਲ ਨਹੀਂ ਉਹ ਆਮ ਲੋਕ ਨੇ ਆਮ ਸਧਾਰਨ ਸਿੱਖ ਨੇ ਜਿਹੜਾ ਉਹਨਾਂ ਨੂੰ ਜਿਹੜਾ ਹਾਥੀ 'ਤੇ ਚੜ੍ਹ ਕੇ ਉਹ ਦੇਖ ਰਿਹਾ ਸੀ ਸਾਰੀ ਲੜਾਈ ਨੂੰ ਅਤੇ ਉਹ ਹਾਥੀ ਦੇ ਉੱਤੇ ਚੜ੍ਹ ਕੇ ਉਹਦੀ ਜਿਹੜੀ ਆ ਉਹਨੂੰ ਕਤਲ ਕਰਦੇ ਆ ਅਤੇ ਉਸ ਤੋਂ ਬਾਅਦ ਜਿਹੜਾ ਫਤਿਹ ਦਾ ਨਗਾਰਾ ਜਿਹੜਾ ਉਹ ਵੱਜਦਾ ਆ ਅਤੇ ਸਰਹੰਦ ਤੋਂ ਫਤਿਹਗੜ੍ਹ ਦਾ ਜਿਹੜਾ ਨਾਂ ਤਬਦੀਲ ਕਰਨ ਵਿੱਚ ਇੱਕ ਵੱਡਾ ਜਿਹੜਾ ਆ ਇਹ ਜਿਹੜਾ ਵਰਤਾਰਾ ਜਿਹੜਾ ਸਾਡੇ ਸਾਹਮਣੇ ਵਾਪਰਦਾ ਆ ਅਤੇ ਇਹ ਸਿੱਖਾਂ ਨੂੰ ਇੰਨਾ ਗੁੱਸਾ ਸੀ ਸਰਹੰਦ ਪ੍ਰਤੀ ਰੋਹੀ ਜੀ ਕਿ ਅਸੀਂ ਦੇਖਿਆ ਜਦੋਂ ਛੋਟੇ ਹੁੰਦੇ ਅਸੀਂ ਫਤਿਹਗੜ੍ਹ ਸਾਹਿਬ ਦੀ ਸਭਾ 'ਚ ਜਾਂਦੇ ਸੀ ਇਹਨੂੰ ਸ਼ਹੀਦੀ ਸਭਾ ਕਹਿੰਦੇ ਆ ਬਾਅਦ 'ਚ ਇਹਦਾ ਨਾਂ ਜੋੜ ਮੇਲਾ ਕਰ ਦਿੱਤਾ ਗਿਆ ਪਹਿਲਾਂ ਸ਼ਹੀਦੀ ਸਭਾ ਦੇ ਨਾਂ ਨਾਲ ਜਾਣੀ ਜਾਂਦੀ ਸੀ ਜੋੜ ਮੇਲਾ ਕਦੋਂ ਤੋਂ ਸ਼ੁਰੂ ਹੋਇਆ ਸੀ ਵੈਸੇ ਜੋੜ ਮੇਲੇ ਤਾਂ ਸ਼ਬਦ ਇਵੇਂ ਦਾ ਹੈ ਜਿਹੜਾ ਜਿਵੇਂ ਅਸੀਂ ਸਮਾਗਮ ਕਹਿ ਦਈਏ ਇਸ ਤਰ੍ਹਾਂ ਦਾ ਸ਼ਬਦ ਹੈ ਇਹਦਾ ਸ਼ੁਰੂਆਤ ਤਾਂ ਗੁਰੂ ਅਮਰਦਾਸ ਜੀ ਵੇਲੇ ਹੋਈ ਸੀਗੀ ਪਰ ਉਦੋਂ ਜੋੜ ਮੇਲਾ ਲੱਗਦਾ ਸਿਰਫ ਵਿਸਾਖੀ ਦਾ ਫਿਰ ਦੀਵਾਲੀ ਦਾ ਸ਼ੁਰੂ ਹੋਇਆ ਅਤੇ ਸ਼ਹੀਦੀ ਜੋੜ ਮੇਲੇ ਆ ਜਿਹੜੇ ਉਹ 1947 ਤੋਂ ਬਾਅਦ ਲੱਗਣੇ ਸ਼ੁਰੂ ਹੋਏ ਹੈ ਇਹ ਪਹਿਲਾਂ ਸ਼ਹੀਦੀ ਜੋੜ ਮੇਲੇ ਇਸ ਤਰ੍ਹਾਂ ਨਹੀਂ ਸੀ ਮਨਾਏ ਜਾਂਦੇ ਪਰੰਤੂ ਸਿੱਖ ਹੈ ਜਿਹੜੇ ਜਦੋਂ ਅਸੀਂ ਛੋਟੇ ਸੀਗੇ ਰੂਹੀ ਜੀ ਤਾਂ ਇੱਥੇ ਨਾ ਖੰਡਰ ਪਏ ਹੁੰਦੇ ਸੀਗੇ ਸਰਹੰਦ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਗੁਰਦੁਆਰੇ ਦੇ ਨਾਲ ਟੁੱਟੀਆਂ ਇੱਟਾਂ ਦੇ ਛੋਟੀਆਂ ਇੱਟਾਂ ਦੇ ਬਹੁਤ ਵੱਡੀਆਂ ਇਮਾਰਤਾਂ ਟੁੱਟੀਆਂ ਢਈਆਂ ਹੁੰਦੀਆਂ ਸੀਗੀਆਂ ਅਤੇ ਹਰੇਕ ਸਿੱਖ ਇੱਥੋਂ ਕੁਝ ਇੱਟਾਂ ਲੈ ਕੇ ਦਰਿਆ 'ਚ ਜਾ ਕੇ ਸੁੱਟਦੇ ਸੀਗੇ ਚੱਕ ਕੇ ਕਿਉਂਕਿ ਸਿੱਖਾਂ ਨੂੰ ਫੇਥ ਸੀਗਾ ਕਿ ਸਰਹੰਦ ਨੂੰ ਗੁਰੂ ਮਾਰੀ ਸਰਹੰਦ ਵੀ ਕਿਹਾ ਜਾਂਦਾ ਕਿਉਂਕਿ ਇਹ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦਾ ਇੱਥੇ ਜਿਹੜਾ ਸ਼ਹੀਦੀ ਹੋਈ ਸੀਗੀ ਇਸ ਕਰਕੇ ਇਹਦਾ ਜਿਹੜਾ ਆ ਨਾਂ ਆ ਗੁਰੂ ਮਾਰੀ ਸਰਹੰਦ ਦੇ ਨਾਂ ਨਾਲ ਵੀ ਲੋਕ ਜਿਹੜੇ ਅਖੌਤਾਂ ਨੇ ਜਾਂ ਲੋਕ ਕਹਾਵਤਾਂ ਨੇ ਉਹਨਾਂ ਦੇ ਵਿੱਚ ਚੱਲਿਆ ਆ ਰਿਹਾ ਸੀਗਾ ਸੋ ਐਡਾ ਵੱਡਾ ਜਿਹੜਾ ਆ ਇਹਦਾ ਸਮਾਜ ਦੇ ਉੱਤੇ ਅਸਰ ਪਿਆ ਆ ਸਮਾਜ ਦੇ ਉੱਤੇ ਇਹਦਾ ਬਹੁਤ ਜਿਹੜਾ ਆ ਦੂਰ ਦ੍ਰਿਸ਼ਟੀ ਵਾਲੇ ਜਿਹੜੇ ਆ ਉਹ ਅਸਰ ਪਏ ਅਤੇ ਇਹ ਜਿਹੜਾ ਹਾਲਾਂਕਿ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਐਡਾ ਵੱਡੇ ਕਾਂਡ ਹੁੰਦੇ ਆ ਇਹਨਾਂ ਦਾ ਮਕਸਦ ਤਾਂ ਲੋਕਾਂ ਦੇ ਵਿੱਚ ਪੈਨਿਕ ਫੈਲਾਉਣਾ ਹੁੰਦਾ ਹੈ ਦਹਿਸ਼ਤ ਫੈਲਾਉਣਾ ਹੁੰਦਾ ਆ ਪਰੰਤੂ ਸਿੱਖ ਪੰਥ ਹੈ ਜਿਹੜਾ ਉਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਰੋਣ ਜਾਂ ਕੀਰਨੇ ਪਾਉਣ ਵਿੱਚ ਵਿਸ਼ਵਾਸ ਹੀ ਨਹੀਂ ਰੱਖਿਆ ਉਹ ਚੜ੍ਹਦੀ ਕਲਾ 'ਚ ਸਿੱਖਾਂ ਨੇ ਸਿੱਖਾਂ ਦਾ ਇੱਕ ਵੱਖਰਾ ਵਰਤਾਰਾ ਰਿਹਾ ਹੈ ਰੂਹੀ ਜੀ ਜਦੋਂ ਸਿੱਖ ਘੱਲੂਘਾਰੇ ਦੇ ਵਿੱਚ ਵੀ ਸਾਰਾ ਕੁਝ ਸਿੱਖਾਂ ਦਾ ਤਬਾਹ ਹੋ ਗਿਆ ਤਾਂ ਉਸ ਨੂੰ ਉਹ ਚੜ੍ਹਦੀ ਕਲਾ ਦੇ ਰੂਪ ਵਿੱਚ ਹੀ ਲੈਂਦੇ ਰਹੇ ਉਹਨਾਂ ਨੇ ਇੱਕ ਕਹਾਵਤ ਜਿਹੜੀ ਸਿਰਜੀ ਕਿ ਹੁਣ ਜਿਹੜੇ ਕੱਚੇ ਪਿੱਲੇ ਸੀਗੇ ਉਹ ਝੜ ਗਏ ਆ ਅਤੇ
तत् खालसा है जां शुद्ध सोना है जिहनूं कहिंदे आ उह हुण बच गया। हालांकि उन्हां दा कोई जिहड़े शहीद होए उह कच्चे पिल्ले सिख नहीं सीगे, परंतु अपने आप नूं उस वक्त जिहड़ा अपना हौसला अपने साथियां दा रखण वास्ते जां उहनूं चढ़दी कला दा जिहड़ा वरतारा उहदे च लिजाण वास्ते इहदे संबोलिक बहुत महानता सीगी। सो इहनां चीज़ां दा असीं देखदे हां कि सरहंद दा जिहड़ा अज जिहड़ा शहीदी जोड़ मेला आ जां असीं शहीदी सभा आ ਉਹਦਾ ਪੰਥ ਦੇ ਵਿੱਚ ਬਹੁਤ ਵੱਡਾ ਇੱਕ ਉਹ ਪੰਥ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਆ। ਇਹ ਜਿਹੜਾ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਿਹੜੀਆਂ ਉੱਥੇ ਦੀਵਾਰਾਂ ਨੇ ਉਹ ਦੀਵਾਰਾਂ ਜਿਨ੍ਹਾਂ ਨੂੰ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਉਹ ਜਦੋਂ ਸਿੱਖ ਸਰਹੰਦ ਨੂੰ ਫਤਿਹ ਕਰਦੇ ਆ ਅਤੇ ਆਮ ਤੌਰ 'ਤੇ ਜਦੋਂ ਕੋਈ ਸ਼ਹਿਰ ਫਤਿਹ ਕੀਤਾ ਜਾਂਦਾ ਸੀ ਸਭ ਤੋਂ ਪਹਿਲਾਂ ਜਿਹੜੀਆਂ ਹਮਾਮ ਦੀਆਂ ਔਰਤਾਂ ਸੀ ਜਾਂ ਖਜ਼ਾਨਾ ਸੀ ਉਹਦੇ ਬਾਰੇ ਜਾਣਕਾਰੀ ਲਈ ਜਾਂਦੀ ਸੀ ਅਤੇ ਸਭ ਤੋਂ ਪਹਿਲਾਂ ਉਹ ਹੀ ਸ਼ਿਕਾਰ ਹੁੰਦੇ ਸੀ, ਉਹੀ ਉਹਨਾਂ 'ਤੇ ਕਬਜ਼ਾ ਕੀਤਾ ਜਾਂਦਾ ਸੀਗਾ। ਪਰੰਤੂ ਬੰਦਾ ਸਿੰਘ ਬਹਾਦਰ ਦੇ ਨਾਲ ਜਿਹੜੇ ਸਿੱਖ ਸੀਗੇ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਪੁੱਛਿਆ ਜਾਂ ਇਹ ਇਨਫੋਰਮੇਸ਼ਨ ਸੂਚਨਾ ਲਈ ਸੀ ਕਿ ਉਹ ਦੁਆਰਾ ਕਿੱਥੇ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਉਹ ਕਿਉਂਕਿ ਉਹਨਾਂ ਵਾਸਤੇ ਉਹ ਜਿਹੜੀਆਂ ਮੋਹਰਾਂ ਸੀਗੀਆਂ ਜਾਂ ਉੱਥੇ ਦਾ ਖਜ਼ਾਨਾ ਸੀ ਉਹ ਬਹੁਤ ਮਹੱਤਤਾ ਨਹੀਂ ਸੀ ਰੱਖਦਾ, ਕਿਉਂਕਿ ਉਹ ਜਿਹੜਾ ਉਸ ਸਮੇਂ ਕਿਉਂਕਿ ਗੁਰੂ ਸਾਹਿਬ ਜੀ ਦੇ ਵਰਸੋਏ ਹੋਏ ਸਿੱਖ ਸੀਗੇ, ਬਹੁਤ ਸਾਰੇ ਸਿੱਖ ਸੀਗੇ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਸਰੀਰਕ ਰੂਪ ਵਿੱਚ ਵੀ ਦਰਸ਼ਨ ਕੀਤੇ ਹੋਏ ਸੀ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਪਾਤਰ ਬਣੇ ਹੋਏ ਸੀਗੇ। ਇਸ ਕਰਕੇ ਉਹ ਉਹਨਾਂ ਵਾਸਤੇ ਜਿਹੜਾ ਆ ਜਿਹੜਾ ਸਮਾਜ ਦੇ ਵਿੱਚ ਜਾਂ ਦੁਨਿਆਵੀ ਜਿਹੜੀਆਂ ਚੀਜ਼ਾਂ ਸੀ ਉਹ ਬਹੁਤੀਆਂ ਮਹੱਤਤਾ ਨਹੀਂ ਸੀ ਰੱਖਦੀਆਂ। ਉਹਨਾਂ ਵਾਸਤੇ ਜਿਹੜਾ ਸ਼ਹਾਦਤ ਦੇ ਨਾਲ ਜੁੜਿਆ ਹੋਇਆ ਉਹ ਇਮਾਰਤਾਂ ਸੀਗੀਆਂ ਜਾਂ ਉਹ ਅਸੀਂ ਕਹੀਏ ਨੀਹਾਂ ਸੀਗੀਆਂ ਉਹ ਅਮੁੱਲ ਸੀਗੀਆਂ, ਉਹ ਉਹਨਾਂ ਦੀ ਕੋਈ ਵੈਲਿਊ ਉਸ ਤਰ੍ਹਾਂ ਮਤਲਬ ਕੀਮਤ ਨਹੀਂ ਸੀ ਪਾਈ ਜਾ ਸਕਦੀ ਦੁਨਿਆਵੀ ਵਸਤਾਂ ਦੇ ਨਾਲ। ਸੋ ਇਸੇ ਕਰਕੇ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਕਾਰਜ ਕੀਤਾ ਉਹ ਜਿਹੜਾ ਉਹ ਚਬੂਤਰਾ ਬਣਾ ਕੇ ਉਹਨਾਂ ਨੂੰ ਸੁਰੱਖਿਅਤ ਕੀਤਾ। ਉਹਨਾਂ ਨੂੰ ਇਹ ਵੀ ਪਤਾ ਸੀ ਰੋਹੀ ਜੀ ਕਿ ਜਿਹੜਾ ਅੱਜ ਅਸੀਂ ਸਰਹੰਦ ਫਤਿਹ ਕੀਤਾ ਆ ਇਹ ਫਤਿਹ ਸਾਡੀ ਸਦਾ ਨਹੀਂ ਰਹਿਣੀ, ਆਉਣ ਵਾਲੇ ਸਮੇਂ 'ਚ ਹੋ ਸਕਦਾ ਮੁਗਲ ਦੁਆਰਾ ਵੱਡੀ ਫੌਜ ਲੈ ਕੇ ਆਉਣ। ਸੰਗਤ ਲਾਈਵ ਤੁਹਾਡਾ ਸਵਾਗਤ, ਆਪਣਾ ਨਾਮ ਦੱਸੋ। ਹਾਂਜੀ, ਮੇਰਾ ਨਾਮ ਬਲਿਹਾਰ ਸਿੰਘ ਰੰਧਾਵਾ ਬੀਬਾ ਜੀ। ਹਾਂਜੀ ਰੰਧਾਵਾ ਜੀ। ਹਾਂਜੀ, ਮੇਰੀ ਵੱਲੋਂ ਤੁਹਾਨੂੰ ਤੇ ਡਾਕਟਰ ਵਿਸ਼ਾਲ ਸਿੰਘ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਫਤਿਹ। ਹਾਂਜੀ, ਮੈਂ ਸੁਣ ਰਹੇ ਹਾਂ ਸਮੀਖਿਆ ਡਾਕਟਰ ਖੁਸ਼ਾਲ ਸਿੰਘ ਹੋਰਾਂ ਦੀ, ਤੇ ਇਸ ਲਈ ਫੋਨ ਨਹੀਂ ਕੀਤਾ ਕਿਉਂਕਿ ਇਹਨਾਂ ਦੀ ਨਿਰੰਤਰਤਾ ਸੁਣਨੀ ਚਾਹੁੰਦੇ ਸੀ ਸਾਰੀ ਅਸੀਂ। ਮੈਂ ਤਾਂ ਸਿਰਫ ਇੱਕ ਸ਼ਰਧਾਂਜਲੀ ਭੇਂਟ ਕਰਨ ਲਈ ਇੱਕ ਪ੍ਰਣਾਮ ਹੀ ਕਰਨਾ ਇੱਕ ਸ਼ੇਅਰ ਰਾਹੀਂ। ਉਹ ਆ ਭਈ ਜਿੱਥੇ ਲਹੂ ਡੁੱਲਾ ਸਾਹਿਬਜ਼ਾਦਿਆਂ ਦਾ ਜੋਤਾਂ ਜਗਦੀਆਂ ਦੇ ਦਰਸ਼ਨ ਕਰੀ ਜਾਈਏ, ਜਿੱਥੇ ਲਹੂ ਡੁੱਲਾ ਸਾਹਿਬਜ਼ਾਦਿਆਂ ਦਾ ਜੋਤਾਂ ਜਗਦੀਆਂ ਦੇ ਦਰਸ਼ਨ ਕਰੀ ਜਾਈਏ, ਜਿੰਨੇ ਜ਼ਰੇ ਸਰਹਿੰਦ ਦੀ ਪਾਕ ਮਿਟੀਏ ਓਨੀ ਵਾਰ ਤੇਰੇ ਪਰਸਣ ਕਰੀ ਜਾਈਏ, ਜਨਮ ਜਨਮ ਤੋਂ ਜਿੰਦਾਂ ਪਿਆਸੀਆਂ ਦੀ ਜੀਭਾ ਜੋੜੀਏ ਤੇ ਸਰਸਣ ਕਰੀ ਜਾਈਏ, ਮਾਂ ਗੁਜਰੀ ਦੀ ਮਹਿਮਾ ਦੇ ਸਰਵਰਾਂ ਵਿੱਚ ਟੁੱਬੀਆਂ ਲਾਈਏ ਤੇ ਹਰਸਣ ਕਰੀ ਜਾਈਏ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਗੁਰੂ ਸੱਚਾ ਪਾਤਸ਼ਾਹ। ਮੈਂ ਡਾਕਟਰ ਵਿਸ਼ਾਲ ਸਿੰਘ ਜੀ ਜਿੱਥੋਂ ਕੰਧ ਤੋਂ ਲੈ ਕੇ ਜੋਤੀ ਸਰੂਪ ਤੱਕ 3 ਕਿਲੋਮੀਟਰ ਦਾ ਮੇਰਾ ਖਿਆਲ ਉਹ ਪੰਧ ਆ, ਜਦੋਂ ਸੰਗਤਾਂ ਉੱਥੋਂ ਦੀ ਹੁਣ ਜਾਂਦੀਆਂ ਨਾ ਨਗਰ ਕੀਰਤਨ ਦੇ ਰੂਪ ਵਿੱਚ, ਉੱਥੇ ਉਹ ਸੰਗਤਾਂ ਜਿਹੜੀਆਂ ਨੰਗੇ ਪੈਰੀ ਜਾਂਦੀਆਂ ਉੱਥੇ ਨਾ ਉਹਨਾਂ ਦੀ ਜਿਹੜੀ ਅਵਸਥਾ ਹੁੰਦੀ ਆ ਉਹ ਵੱਖਰੀ ਹੁੰਦੀ ਆ, ਤੇ ਜਿਹੜੇ ਜੋੜ ਮੇਲੇ ਤੇ ਗਏ ਬਾਹਰ, ਮੈਂ ਬਹੁਤ ਲਿਖਿਆ ਇਹਦੇ ਤੇ ਆਪਣੇ ਮਹਾਂਕਾਵ ਵਿੱਚ, ਇਹਨੂੰ ਬਹੁਤ ਚੰਗੀ ਤਰ੍ਹਾਂ ਕੀਤਾ ਮੈਂ ਬਾਨਣ, ਜਿਹੜੇ ਬਾਹਰ ਜਾ ਕੇ ਨਾ ਉਹ ਜਾ ਕੇ ਜੋ ਰੰਗ ਤਮਾਸ਼ੇ ਦਿਖਾਲਦੇ ਆ, ਉੱਥੇ ਸੁੱਖ ਨਿਦਾਨ ਕੋਟੇ ਜਾਂਦੇ ਆ, ਉੱਥੇ ਇੱਦਾਂ ਹੁੰਦਾ ਜਿੱਦਾਂ ਕਿਤੇ ਨਾ ਉੱਥੇ ਆ ਕੇ ਥੋੜਾ ਹੁੰਦਾ ਉਹਨਾਂ ਦੇ ਉੱਤੇ। ਮੈਂ ਡਾਕਟਰ ਗੁਰਸਾਲ ਸਿੰਘ ਜੀ ਆਰਟੀਕਲ ਲਿਖੇ ਸੀ ਇਹਦੇ ਤੇ 2, ਤੇ ਇੱਕ ਮੈਂ ਬੇਨਤੀ ਕਰਾਂ ਕਿ ਉੱਥੇ ਨਾ ਪਾਲਕੀ ਵਿੱਚ ਸਤਿਗੁਰਾਂ ਦਾ ਸਰੂਪ ਤਾਂ ਜਾਣਾ ਹੀ ਆ, ਉਹਦੇ ਵਿੱਚ ਨਾ
कैमरे उपर पा पा के कई वड्डे लीडर इदां जांदे हुंदे सी जिदां महाराजे जांदे आ उन्हां लीडरां दे जदों नौं लै के ना उन्हां नूं मैं अपनी वल्लों जाण के ना इक फटकार ही पाई ਇਹ 2016 ਵਿੱਚ ਮੇਰੇ ਆਰਟੀਕਲ ਛੱਪੇ ਸੀ ਉਹ ਲੀਡਰ ਮੁੜ ਕੇ ਪਾਲਕੀ 'ਚ ਨਹੀਂ ਬੈਠੇ ਸੋ ਬੇਨਤੀ ਇਹ ਆ ਵੀ ਚਮਕੌਰ ਸਾਹਿਬ ਦਾ ਅਤੇ ਜੋੜ ਮੇਲਾ ਅਤੇ ਜਿਹੜਾ ਹੈਗਾ ਆ ਸਰਹੰਦ ਦਾ ਛੋਟੇ ਸਾਹਿਬਜ਼ਾਦਾ ਇਹਨਾਂ ਦੋਨਾਂ ਦੇ ਵਿੱਚ ਅੰਤਰ ਆ ਅੰਤਰ ਖੁਸ਼ਹਾਲ ਸਿੰਘ ਜੀ ਕਿਉਂਕਿ ਤੁਸੀਂ ਗੁਰਬਾਣੀ ਦੇ ਰਸੀਏ ਹੋ ਅੰਤਰ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਤੋਂ ਅਸੀਂ ਕਰਦੇ ਹਾਂ ਗੁਰੂ ਨਾਨਕ ਸਾਹਿਬ ਜੀ ਦਾ ਵਚਨ ਆ ਸ਼ਬਦ ਆ ਵੀ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ ਸਕਤਾ ਸੀ ਮਾਰੇ ਪੈ ਬੱਗੇ ਸਾ ਖਸਮੇ ਪਰਸੋਈ ਜੇ ਉੱਥੇ ਸੂਰਮਿਆਂ ਨਾਲ ਭਿੜੇ ਸੀ ਚਮਕੌਰ ਸਾਹਿਬ ਦੇ ਇਹ ਡਜ਼ਨਟ ਮੈਟਰ ਪਿਓ ਗਿਣਤੀ ਥੋੜੇ ਸੀ ਉਹ ਹਜ਼ਾਰਾਂ ਲੱਖਾਂ ਸੀਗੇ ਬਹੁਤਿਆਂ ਨੇ ਥੋੜਿਆਂ ਨੂੰ ਸ਼ਹੀਦ ਕਰਨਾ ਮਾਰਨਾ ਹੀ ਹੁੰਦਾ ਪਰ ਉੱਥੇ ਰੋਸ ਨਹੀਂ ਹੈ ਕੋਈ ਵੀ ਉੱਥੇ ਉੱਥੇ ਚੜ੍ਹਦੀ ਕਲਾ ਆ ਇੱਥੇ ਇੱਥੇ ਦੋ ਬੱਚੇ ਆ ਉਹ ਵੀ 7 ਸਾਲ ਤੇ 9 ਸਾਲ ਦਾ ਤੇ ਉਹਨਾਂ ਨੂੰ ਵਾਕਿਆ ਦੀਵਾਨਾਂ ਚੋਂ ਕੱਢ ਕੇ ਜ਼ਿਬਾ ਕੀਤਾ ਗਿਆ ਇਸ ਕਰਕੇ ਨਾ ਇੱਥੇ ਆ ਕੇ ਸਾਡਾ ਚੜ੍ਹਦੀ ਕਲਾ ਦਾ ਇੱਥੇ ਜਕਾਰੇ ਮਾਰਨੇ ਕਿਉਂਕਿ ਕਲਗੀਧਰ ਪਾਤਸ਼ਾਹ ਦੋ ਸਾਹਿਬਜ਼ਾਦਿਆਂ ਨੂੰ ਆਪਣੀਆਂ ਨਜ਼ਰਾਂ ਦੇ ਸਾਹਮਣੇ ਸ਼ਹੀਦ ਹੁੰਦੇ ਦੇਖ ਕੇ ਤਾਂ ਉਹ ਮੰਮਟੀ ਤੋਂ ਜਕਾਰਾ ਛੱਡਦੇ ਆ ਪਰ ਜਦੋਂ ਨੂਰੇ ਮਾਹੀ ਨੇ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦਾ ਦਰਦਨਾਕ ਸਾਕਾ ਦੱਸਿਆ ਨਾ ਜਾਣੀ ਜਾਣ ਪਿਤਾ ਨੂੰ ਤਾਂ ਇਤਿਹਾਸ ਕਹਿੰਦਾ ਤੇ ਸੱਚੇ ਪਾਤਸ਼ਾਹ ਦੇ ਭਾਵੇਂ ਉਹ ਨੇਤਰ ਜ਼ਰੂਰ ਉਹਨਾਂ ਦੇ ਕਿਉਂਕਿ ਪਿਤਾ ਸੀ ਉਹ ਇਹ ਨਹੀਂ ਸੀ ਪਿਆ ਕਹਿ ਸਕਦੇ ਜਕਾਰਾ ਛੱਡੋ ਉਹਨਾਂ ਨੇ ਤੀਰ ਦੀ ਮੁਖੀ ਨਾਲ ਕਹੀ ਦਾ ਬੂਝਾ ਕਾਹੀ ਦਾ ਬੂਝਾ ਉਖੇੜਿਆ ਤੇ ਇੱਕ ਗੰਭੀਰ ਮੁਦਰਾ ਦੇ ਵਿੱਚ ਉਖੇੜਿਆ ਉਹਨਾਂ ਨੇ ਪਰ ਲਓ ਹੁਣ ਮੁਗਲ ਰਾਜ ਦੀ ਜੜ ਪੱਟੀ ਗਈ ਸੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜੋੜ ਮਿਲ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜੋੜ ਮਿਲ ਇਹਨਾਂ ਦੇ ਵਿੱਚ ਜ਼ਮੀਨ ਸਮਾਨ ਦਾ ਅੰਤਰ ਆ ਖੁਸ਼ਹਾਲ ਸਾਹਿਬ ਸਿੰਘ ਜੀ ਤੇ ਬਾਕੀ ਤੁਸੀਂ ਵਿਦਵਾਨ ਹੋ ਮੈਂ ਤੁਹਾਨੂੰ ਸੁਣਨਾ ਚਾਹੁੰਦਾ ਤੇ ਹੋਰ ਵੀ ਕਿਸੇ ਕਾਲਰ ਨੇ ਆਉਣਾ ਬਸ ਇੰਨੀਆਂ ਮੈਂ ਸ਼ਰਧਾ ਦੇ ਫੁੱਲ ਪੇਂਟ ਕਰਨੇ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਰੋਹੀ ਜੀ ਅਸੀਂ ਗੱਲ ਕਰ ਰਹੇ ਸੀਗੇ ਜਿਸ ਤਰ੍ਹਾਂ ਸਾਡੇ ਦਰਸ਼ਕ ਵੀ ਇਹ ਗੱਲ ਕੀਤੀ ਇਹਨਾਂ ਦੀ ਬੜੀ ਜਾਇਜ਼ ਗੱਲ ਹੈਗੀ ਆ ਠੀਕ ਹੈ ਅਤੇ ਅਸੀਂ ਜਿਹੜਾ ਹੁਣ ਦੂਸਰਾ ਪੱਖ ਹੈ ਇਹ ਜਿਹੜਾ ਸਾਡਾ ਸ਼ਹੀਦੀ ਸਭਾ ਹੈਗੀ ਆ ਇਹਦਾ ਜੇ ਅਸੀਂ ਮਾਨਵ ਵਿਗਿਆਨ ਪੱਖੋਂ ਕਈ ਤਰ੍ਹਾਂ ਦੀ ਸਟੱਡੀ ਕਰਨੀ ਹੋਵੇ ਤੇ ਉਹਦੇ ਕਈ ਪੱਖ ਨੇ ਜਿਹੜੇ ਸਾਨੂੰ ਸਮਝਣੇ ਪੈਣਗੇ ਕਿਉਂਕਿ ਅਸੀਂ ਸਮਝਦੇ ਹਾਂ ਕਿ ਜਦੋਂ ਤੋਂ ਇਹ ਸਭਾ ਆਰੰਭ ਹੋਈ ਹੈ ਇਹ ਉਦੋਂ ਤੋਂ ਪੰਥ ਸਿੱਖ ਪੰਥ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਵਿੱਚ ਵੀ ਇਹਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਕਿਉਂਕਿ ਵੱਡੇ ਵੱਡੇ ਇੱਥੇ ਇਕੱਠ ਹੈ ਉਹ ਹੋਏ ਹੈ ਪਹਿਲਾਂ ਇੱਥੇ ਮਿਸਲ ਕਾਲ ਦੇ ਦਿਨਾਂ ਦੇ ਵਿੱਚ ਇੱਥੇ ਜਿਹੜੇ ਆ ਜੋੜ ਮੇਲੇ ਕਿਸੇ ਨਾ ਕਿਸੇ ਰੂਪ ਵਿੱਚ ਸ਼ੁਰੂ ਹੁੰਦੇ ਆ ਅਤੇ ਜਿਸ ਤਰ੍ਹਾਂ ਅਸੀਂ ਸਮਝਦੇ ਹਾਂ ਕਿ ਇੱਥੇ ਕੁਛ ਗੁਰਮਤਿਆਂ ਦੇ ਰੂਪ ਦੇ ਵਿੱਚ ਵੀ ਕਈ ਸਿੱਖ ਇਤਿਹਾਸਕਾਰ ਜ਼ਿਕਰ ਕਰਦੇ ਆ ਪਰੰਤੂ 47 ਤੋਂ ਬਾਅਦ ਆਪਣੇ 47 ਤੋਂ ਪਹਿਲਾਂ ਵੀ ਇੱਥੇ ਜਿਹੜੀਆਂ ਹਾਲਾਂਕਿ ਰਿਆਸਤ ਪਟਿਆਲਾ ਦੇ ਅਧੀਨ ਆਉਂਦਾ ਸੀ ਜਿਹੜਾ ਸਥਾਨ ਹੈ ਅਤੇ ਇਹਦਾ ਇੱਕ ਰੂਹੀ ਜੀ ਹੋਰ ਪੱਖ ਸੀਗਾ ਕਿ ਜਿਹੜੇ ਸਾਡੇ ਸਿੱਖ ਸਰਦਾਰ ਸੀ ਜਿਨ੍ਹਾਂ ਨੇ ਸਾਰੇ ਪੰਜਾਬ ਦੇ ਲਗਭਗ ਹਿੱਸੇ ਦੇ ਵਿੱਚ ਰਾਜ ਕੀਤਾ ਸੀ ਸਥਾਪਿਤ ਕੀਤਾ ਸੀਗਾ ਅਤੇ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਸੀਗਾ ਕਿ ਸਰਹੰਦ ਲੈ ਲਓ ਸਰਹੰਦ ਫਤਿਹ ਕੀਤਾ 2-3 ਵਾਰੀ ਸਿੱਖਾਂ ਨੇ ਪਰ ਕੋਈ ਸਿੱਖ ਸਰਦਾਰ ਸੀ ਜਿਹੜਾ ਉਹ ਸਰਹੰਦ ਨੂੰ ਆਪਣੇ ਥੱਲੇ ਲੈਣ ਲਈ ਤਿਆਰ ਨਹੀਂ ਸੀਗਾ ਉਹਨੂੰ ਲੱਗਦਾ ਸੀਗਾ ਕਿ ਧਰਤੀ ਆ ਜਿਹੜੀ ਇਹ ਮਤਲਬ ਕੋਈ ਉਹਨਾਂ ਨੂੰ ਦਿੱਕਤ ਆ ਰਹੀ ਸੀ ਧਰਤੀ ਤੋਂ ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਜਾਂ ਕੋਈ ਤਿਆਰ ਹੀ ਨਹੀਂ ਸੀ ਮਾਨਸਿਕ ਤੌਰ 'ਤੇ ਉਹਨਾਂ ਦੇ ਉੱਤੇ ਬੜਾ ਬੋਝ ਸੀਗਾ ਸੋ ਇਹ ਫਿਰ ਲਾਸਟ 'ਤੇ ਜਾ ਕੇ ਜਦੋਂ ਸਿੱਖਾਂ ਦੀ ਕੋਈ ਦਿਲਚਸਪੀ ਨਹੀਂ ਸੀ ਤਾਂ ਉਸ ਸਮੇਂ ਜਿਹੜੀ ਸਭ ਤੋਂ ਅਸੀਂ ਕਹੀਏ ਵੀ ਵੀਕ ਸਟੇਟ ਸੀਗੇ ਪਟਿਆਲਾ ਸਟੇਟ ਉਹ ਪਟਿਆਲੇ ਬਾਬਾ ਆਲਾ ਸਿੰਘ ਨੂੰ ਕਹਿਤਾ ਵੀ ਤੂੰ ਇਹਨੂੰ ਦੇਖਭਾਲ ਕਰ ਲਿਆ ਕਰ ਅਤੇ ਜੋ ਤੂੰ ਪੰਥ ਨੂੰ ਦੇਣਾ ਹੁੰਦਾ ਦੇ ਦਿਆ ਕਰ ਅਤੇ ਇਹ ਇਲਾਕਾ ਹੈ ਜਿਹੜਾ ਆ ਉਹ ਪਟਿਆਲਾ ਰਿਆਸਤ ਦੇ ਅਧੀਨ ਜਿਹੜਾ ਆ ਉਹ ਚਲੇ ਗਿਆ ਸੀ ਪਰੰਤੂ ਜਦੋਂ ਅਕਾਲੀ ਦਲ ਜਾਂ ਦੂਸਰਾ ਸਿੱਖਾਂ ਦੀ ਲਹਿਰ ਸ਼ੁਰੂ ਹੁੰਦੀ ਹੈ ਗੁਰਦੁਆਰਾ ਸੁਧਾਰ ਲਹਿਰ ਅਤੇ ਫਿਰ ਇੱਥੇ ਜਿਹੜੀ ਆ ਸ਼ੁਰੂਆਤ ਹੁੰਦੀ ਆ ਸਿੱਖਾਂ ਦੀ ਜਿਹੜੀ ਸਿੰਘ ਸਭਾ ਲਹਿਰ ਤੋਂ ਬਾਅਦ ਇਹ ਸਭਾ ਵੀ ਤਾਂ ਪਈ ਕਿ ਸਿੰਘ ਸਭਾ ਲਹਿਰ ਦਾ ਅਸਰ ਸੀ ਅਤੇ ਇਹਨੂੰ ਸ਼ਹੀਦੀ ਸਭਾ ਕਿਉਂਕਿ ਸ਼ਹੀਦੀ ਸਭਾ ਸ਼ਹੀਦੀ ਦਿਨਾਂ ਦੇ ਉੱਤੇ ਹੁੰਦੀ ਸੀਗੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਸ ਕਰਕੇ ਇਹਦਾ ਨਾਂ ਜਿਹੜਾ ਆ ਪੁਰਾਤਨ ਤੌਰ 'ਤੇ ਸ਼ਹੀਦੀ ਸਭਾ ਜਿਹੜਾ ਆ ਉਹ ਵੀ ਕਈਆਂ ਥਾਵਾਂ 'ਤੇ ਜ਼ਿਕਰ ਆਉਂਦਾ ਆ
पर इहदा जिहड़े असीं देख रहे हाँ जिस तरह पहला में बलिहार सिंह जी ने भी साडे नाल जिक्र कर रहे सीगे कि ज्योति स्वरूप तो अपने गुरद्वारा जिहड़ा ठंडापुर हैगा आ उह तों लै के ते ज्योति स्वरूप तक का थोड़ा जिहड़ा सफर है ये नगर कीर्तन के रूप में संगत अज भी इस वक्त भी जिहड़ियां ने उह जा रही ने श्रद्धांजलि भेट कर रही है। सो ये वक् वक् तरह के लोग होंगे है। देखो एड्डी वड्डी गिनती दे विच जदों असीं चंडीगढ़ तों फतेहगढ़ साहब नूं जाईए ते रस्ते दे विच असीं देख रहे हां कि लंघना मुश्किल हो जांदा आ। हर दो दो किलोमीटर ते वड्डे वड्डे जिहड़े लंगर है उह सिखां ने लाए होए अपने वल्लों उह गुरु नूं अपने क्योंकि सोसायटी दे विच रूही जी इक तरह दा नहीं हैगा रुझान सोसायटी दे विच वख वख लोक हुंदे आ ते हरेक लोक दा अपना तरीका हुंदा आ। उन्होंने गुरु प्रति उन्होंने श्रद्धा ते प्रेम हैगा आ परंतु ग्र ज्ञान की जी हरेक की अवस्था आपो अपनी होंगी है उन्होंने वो फिर अपने लैवल से कई बार असं ये भी समझते कि जो होंगे तो साडा डिकलाइन भी हरेक प्रोग्राम के आती है गिरावट भी आती है। शहीदी सभा दे विच भी असी पिछले अमरिंदर सिंह की इस गलों असी प्रशंसा करते हैं कि उन्होंने शुरुआत की पहला रूही जी इतने सरकसा लगदिया सगिया ते मनोरंजन के बहुत सारे केंद्र इतने स्थापित होंगे सी जे लोगों के मनोरंजन करते सीगे। अमरिंदर सिंह ने अपनी पहली सरकार वेले इहदे च पाबंदी लाते सीगे ते उह जिहड़ा उह रुझान है वह काफ़ी हद तक रुकिया क्योंकि असीं देखते हैं पहला चमकौर साहब का मेला भी जिहड़ा सी जुड़ मेला वह भी तो ये मेलों के भी काफ़ी इस पक्षों बहुत ज़्यादा जिहड़ा आ गिरावट आ चुकी सीगी परंतु हुण जिहड़ा आ उत्थे काफ़ी जिहड़े सिख संगतां ने असीं देखिया कल भी जिहड़ी उत्थे वर्ल्ड सिख यूनिवर्सिटी हैगी है उन्हां वल्लों पुस्तक प्रदर्शनी लाई हुई सीगी ते सिख लिटरेचर असीं जदों वख वख जिहड़े उत्थे स्टालां दे उत्ते वख वख पब्लिशरां वल्लों प्रदर्शनियां पुस्तक प्रदर्शनियां लाइयां सीगियां तां असीं जाके उन्हां नूं पुछिया तां उह काफ़ी रिस्पोंस अच्छा सी संगतां दा बहुत सारे लोग जिहड़े आ उत्थों सिख लिटरेचर खास करके साहबजादियां नाल संबंधित लिटरेचर है जां गुरु इतिहास नाल सिख इतिहास नाल संबंधित है उहदियां किताबां दी विक्री बहुत वड्डे पद्धर ते हो रही सी यानी कि धर्म दे प्रचार विच भी वधिया योगदान पा रहे हां धर्म ते प्रचार ते प्रसार दे विच मतलब हुण वी इह शुरुआत विच वी रहि गया असीं देखिया कि जदों वड्डा वड्डियां सभावां लगदियां ते दीवान हुंदे सीगे उहनां दीवानां दे विच ढाडी जिहड़े आ उह अपनियां वारां राहीं साहिबजादियां नूं इहदा जिहड़ा इतिहास पेश करदियां सीगियां क्योंकि उस समय कोई होर साधन नहीं सीगे साडे सोसायटी दा बहुत वड्डा हिस्सा उह पढ़ाई तों वी वांझा सीगा ते उह सुण सकदे सी गुरु इतिहास सुणदे सीगे ढाडियां दीआं वारां राहीं कविशरियां राहीं सुणदे सी उहदे राहीं असीं देखदे हां कि जिहड़ा पंजाब दे वड्डे कवि सीगे करतार सिंह कलासवाली आ उहनां दे जिहड़े किस्से सी साहिबजादियां दे ਸ਼ਹਾਦਤਾਂ ਦੇ ਉਹ ਸੰਗਤਾਂ ਉੱਥੋਂ ਖਰੀਦੀਆਂ ਵੀ ਸੀ ਅਤੇ ਬਹੁਤ ਸਾਰੇ ਰੂਹੀ ਜੀ ਸਾਡਾ ਜਿਹੜਾ ਪੁਆਧ ਦਾ ਇਲਾਕਾ ਹੈਗਾ ਚੰਡੀਗੜ੍ਹ ਦੇ ਨੇੜੇ ਉੱਥੋਂ ਦੇ ਲੋਕਾਂ ਨੂੰ ਜਵਾਨੀ ਯਾਦ ਸੀਗੇ ਬਜ਼ੁਰਗਾਂ ਨੂੰ ਉਹ ਅਨਪੜ੍ਹ ਸੀਗੇ ਪਰ ਸੁਣ ਸੁਣ ਕੇ ਉਹਨਾਂ ਨੇ ਉਹ ਕਿੱਸੇ ਯਾਦ ਕੀਤੇ ਹੋਏ ਸੀਗੇ ਭਾਵ ਕਿ ਉਹਨਾਂ ਨੂੰ ਉਹਨਾਂ ਦਾ ਸਿੱਖ ਇਤਿਹਾਸ ਪ੍ਰਤੀ ਉਹ ਸਾਹਿਬਜ਼ਾਦਿਆਂ ਪ੍ਰਤੀ ਜਿਹੜੀ ਉਹ ਆਪਣੀ ਕਿਸਮ ਦੀ ਸ਼ਰਧਾ ਜਾਂ ਆਪਣੀ ਕਿਸਮ ਦਾ ਉਹ ਸੀਗਾ ਉਹਨਾਂ ਦਾ ਆਪਣਾ ਤਰੀਕਾ ਸੀਗਾ ਅਤੇ ਰਾਗੀ ਸਿੱਖ ਜਿਹੜੇ ਆ ਉਹ ਕੀਰਤਨ ਰਾਹੀਂ ਜਿਹੜਾ ਆ ਉਹ ਸਾਹਿਬਜ਼ਾਦਿਆਂ ਉਹ ਉਸ ਤਰ੍ਹਾਂ ਦੀਆਂ ਦਾ ਕੀਰਤਨ ਦੇ ਵਿੱਚੋਂ ਗੁਰਬਾਣੀ ਦਾ ਕੀਰਤਨ ਕਰਦੇ ਸੀ ਵੀਰ ਰਸ ਨਾਲ ਸੰਬੰਧਿਤ ਸ਼ਹਾਦਤਾਂ ਨਾਲ ਸੰਬੰਧਿਤ ਸੋ ਇਹ ਸਾਰਾ ਕੁਛ ਜਿਹੜਾ ਆ ਉੱਥੇ ਕਾਫ਼ੀ ਲੰਮੇ ਸਮੇਂ ਤੋਂ ਜਿਹੜਾ ਆ ਇਹ ਚੱਲਿਆ ਆ ਰਿਹਾ ਆ ਅਤੇ ਅਸੀਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਉੱਥੇ ਹੋਰ ਸਾਰੇ ਪ੍ਰੋਗਰਾਮ ਹੁੰਦੇ ਆ ਅਤੇ ਸਭ ਤੋਂ ਧਾਰਮਿਕ ਹਾਂਜੀ ਕੁਝ ਪੋਲੀਟੀਕਲ ਪਾਰਟੀਜ਼ ਦੀ ਵੀ ਸ਼ੁਰੂਆਤ ਹੋਈ ਸੀ ਉਹ ਕਿੱਦਾਂ ਆਪਣਾ ਯੋਗਦਾਨ ਪਾ ਰਹੇ ਨੇ ਹਾਂ ਹਾਂ ਜੀ ਅਸੀਂ ਦੇਖਦੇ ਹਾਂ ਸਭ ਤੋਂ ਪਹਿਲੀ ਸਟੇਜ ਤਾਂ ਉੱਥੇ ਹੁੰਦੇ ਆ ਜੀ ਜਿਹੜੇ ਦੀਵਾਨ ਟੋਡਰਮੱਲ ਹਾਲ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਕਰਦੀ ਹੈਗੀ ਪ੍ਰਬੰਧ ਉੱਥੇ ਸਿਰਫ ਧਾਰਮਿਕ ਪ੍ਰੋਗਰਾਮ ਕੀਤੇ ਜਾਂਦੇ ਆ ਪਹਿਲਾਂ ਉੱਥੇ ਕੁਛ ਸਮੇਂ ਸਿਆਸੀ ਪ੍ਰੋਗਰਾਮ ਵੀ ਹੁੰਦੇ ਸੀ ਪਰ ਕਾਫ਼ੀ ਦਹਾਕਿਆਂ ਤੋਂ ਜਿਹੜਾ ਆ ਉੱਥੇ ਹੁਣ ਸਿਰਫ ਸਿਆਸੀ ਪ੍ਰੋਗਰਾਮ ਨਹੀਂ ਹੁੰਦੇ ਧਾਰਮਿਕ ਪ੍ਰੋਗਰਾਮ ਹੁੰਦੇ ਆ ਅਤੇ ਬਾਹਰ ਕੈਂਪਸ ਦੇ ਬਾਹਰ ਵੱਖ ਵੱਖ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੀਆਂ ਜਿਹੜੀਆਂ ਪ੍ਰਮੁੱਖ ਪਾਰਟੀਆਂ ਨੇ ਉਹ ਉੱਥੇ ਆਪਣੀਆਂ ਸਿਆਸੀ ਕਾਨਫਰੰਸਾਂ ਕਰਦੀਆਂ ਨੇ ਅਤੇ ਉਹਨਾਂ ਕਾਨਫਰੰਸਾਂ ਵਿੱਚ ਆਪਣੀ ਪਾਰਟੀ ਦੇ ਪ੍ਰੋਗਰਾਮ ਖਾਸ ਕਰਕੇ ਉਦੋਂ ਕਾਨਫਰੰਸਾਂ ਹੋਰ ਵੀ ਜ਼ਿਆਦੀਆਂ ਇੰਟਰਸਟਡ ਹੋ ਜਾਂਦੀਆਂ ਜਦੋਂ ਪੰਜਾਬ ਦੇ ਵਿੱਚ ਕੋਈ ਇਲੈਕਸ਼ਨ ਦਾ ਮਾਹੌਲ ਹੁੰਦਾ ਆ ਜਿਸ ਤਰ੍ਹਾਂ ਇਸ ਵਾਰੀ 22 ਦੇ ਵਿੱਚ ਇਲੈਕਸ਼ਨ ਹੋਣੇ ਆ ਅਤੇ ਕਿਉਂਕਿ 2-3 ਮਹੀਨੇ ਰਹਿ ਗਏ ਆ ਅਤੇ ਇਸ ਕਰਕੇ ਕਈ ਵਾਰੀ ਤਾਂ ਅਸੀਂ ਅੰਦਾਜ਼ਾ ਲਗਾਉਂਦੇ ਹੁੰਦੇ ਸੀ ਉੱਥੇ ਕਿ ਇਸ ਵਾਰੀ
किस पार्टी की है जी कि उत्थे जी है हैगी गिनती हैगी उन्हां दी कॉन्फ्रेंस में किस तरह के लोग आते हैं किस तरह का जोश है तो उस तो सानू अंदाजा हो जाता है कि इस पार्टी को इन्ना क रिस्पोंस इस पासों मिलेगा परंतु जदों हुण हालात ने हुण हालात एक वक्री किस्म के पंजाब दे विच पंजाब ने एक साल लगभग जिहड़ा आ संघर्ष में लंघाया आ तो हुण जिहड़ा आ असी देखे कि सियासी पार्टियां दा अपना भी कोई वड्डा जोश नहीं सीगा वड्डे लीडर कल हालांकि पंजाब दे मुख्यमंत्री चन्नी जी कल उत्थे नमस्तक होए है नतमस्तक होए उत्थे ते होर भी लीडर होए होणगे वख-वख पार्टियां दे परंतु पहला वांगू इन्हां दा शोर जोर कोई उस तरह का नहीं सीगा इस वारी ते क्योंकि एक तो जिस तरह का माहौल चलिया होया उहदे विच पोलिटिकल पार्टियां वास्ते कोई पता लाभ नहीं सीगा इस वास्ते ते परंतु लोग है जिहड़े ਉਹ ਰੋਹੀ ਜੀ ਪਿਛਲੇ ਸਾਲਾਂ ਨਾਲੋਂ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਸ ਸ਼ਾਮਿਲ ਹੋਏ ਆ ਅਤੇ ਉਹਨਾਂ ਦਾ ਜਿਹੜੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ ਪੰਜਾਬ ਦੀਆਂ ਉਹਨਾਂ ਪ੍ਰਤੀ ਉਨੀ ਦਿਲਚਸਪੀ ਨਹੀਂ ਸੀ ਜਿੰਨੀ ਪਹਿਲਾਂ ਹੁੰਦੀ ਸੀਗੀ ਕਿਉਂਕਿ ਪਹਿਲਾਂ ਪੋਲੀਟੀਕਲ ਪਾਰਟੀਆਂ ਆਪ ਪਿੰਡਾਂ ਦੇ ਵਿੱਚੋਂ ਬੱਸਾਂ ਟਰੱਕ ਭਰ ਕੇ ਲਿਆਉਂਦੀਆਂ ਸੀਗੀਆਂ ਇਸ ਵਾਰੀ ਅਸੀਂ ਦੇਖਿਆ ਆ ਕਿ ਸੰਗਤ ਜਿਹੜੀ ਹੈ ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਵਿੱਚ ਜ਼ਿਆਦਾ ਜਿਹੜਾ ਇੰਟਰਸਟਡ ਸੀਗੀ ਅਤੇ ਪੋਲੀਟੀਕਲ ਪਾਰਟੀਆਂ ਦੇ ਸਟੇਜ ਆ ਜਿਹੜੇ ਉਸ ਤਰ੍ਹਾਂ ਵੱਡੀ ਗਿਣਤੀ ਵਿੱਚ ਭਰੇ ਨਹੀਂ ਸੀ ਖਾਲੀ ਨਜ਼ਰ ਆ ਰਹੇ ਸੀ ਹਰ ਪਾਰਟੀ ਜਿਹੜੀ ਆ ਪੰਜਾਬ 'ਚ ਸਰਗਰਮ ਹੈ ਜਿਹੜੀ ਉਹ ਆਪਣਾ ਪ੍ਰੋਗਰਾਮ ਤਾਂ ਕਰਦੀ ਹੈ ਤੋ ਲੇਕਿਨ ਇਸ ਵਾਰੀ ਜਿਹੜੀ ਦੇਖਿਆ ਗਿਆ ਕਿ ਜ਼ਿਆਦਾ ਜਿਹੜੇ ਧਾਰਮਿਕ ਪ੍ਰੋਗਰਾਮ ਹੋ ਰਹੇ ਸੀਗੇ ਉੱਥੇ ਜਿਹੜੇ ਸ਼ੋਅ ਹੋ ਰਹੇ ਸੀਗੇ ਜਾਂ ਹੋਰ ਧਾਰਮਿਕ ਦੀਵਾਨ ਸੀ ਉਹਨਾਂ ਦੇ ਵਿੱਚ ਸੰਗਤਾਂ ਦੀ ਹਾਜ਼ਰੀ ਵਧੇਰੇ ਦੇਖੀ ਗਈ ਇਸ ਵਾਰੀ ਜੀ ਜੀ ਅਤੇ ਮੈਂ ਨਾ ਆਪਣੇ ਵੱਡੇ ਬਜ਼ੁਰਗਾਂ ਤੋਂ ਸੁਣਿਆ ਸੀ ਜਦੋਂ ਗੁਰੂ ਸਾਹਿਬ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਤੀਰ ਵੀ ਚਲਾਉਂਦੇ ਸੀ ਜੰਗ ਦੇ ਵਿੱਚ ਉਦੋਂ ਵੀ ਉਸਦੇ ਅੱਗੇ ਸੋਨਾ ਲਾ ਕੇ ਤੀਰ ਚਲਾਉਂਦੇ ਸੀ ਤਾਂ ਕਿ ਜਿਹੜਾ ਜ਼ਖਮੀ ਹੈ ਨਾ ਉਸਦਾ ਇਲਾਜ ਉਹ ਕਰ ਸਕੇ ਆਪੇ ਅਤੇ ਹੁਣ ਜੇ ਅਸੀਂ ਅੱਜ ਦਾ ਟਾਈਮ ਵੇਖੀਏ ਅੱਜ ਦੇ ਟਾਈਮ ਤੋਂ ਲੋਕ ਕਿੱਥੇ ਪਹੁੰਚੇ ਹੋਏ ਨੇ ਉਹ ਤਾਂ ਕਹਿੰਦੇ ਸੀ ਦੁਸ਼ਮਣਾਂ ਦੀ ਵੀ ਤੁਸੀਂ ਹੈਲਪ ਕਰੋ ਅਤੇ ਅੱਜ ਦੇ ਟਾਈਮ ਅਸੀਂ ਇਸ ਸਮੇਂ ਨੂੰ ਕਿਵੇਂ ਅਸੀਂ ਕੰਪੇਅਰ ਕਰੀਏ ਰੋਹੀ ਜੀ ਪਹਿਲੀ ਗੱਲ ਤਾਂ ਜਿਹੜੇ ਪੈਗੰਬਰ ਹੁੰਦੇ ਆ ਜਾਂ ਵੱਡੇ ਸਾਡੇ ਗੁਰੂ ਸਾਹਿਬਾਨ ਹੁੰਦੇ ਆ ਉਹ ਆਮ ਉਹਨਾਂ ਦਾ ਵਿਜ਼ਨ ਜਿਹੜਾ ਆਮ ਬੰਦਿਆਂ ਨਾਲੋਂ ਤਾਂ ਵੈਸੇ ਵੱਡਾ ਹੁੰਦਾ ਆ ਸਾਡੇ ਸਮਝ ਅਸੀਂ ਤਾਂ ਜਿਹੜੇ ਪੰਜ ਵਿਕਾਰ ਆ ਉਹਨਾਂ ਤੋਂ ਸਾਡਾ ਕੋਈ ਖਿਹੜਾ ਨਹੀਂ ਛੁੱਟਦਾ ਕਿਸੇ ਨਾ ਕਿਸੇ ਕੋਈ ਨਾ ਕੋਈ ਵਿਕਾਰ ਸਾਡੇ 'ਤੇ ਹਰ ਟਾਈਮ ਹਾਵੀ ਹੁੰਦਾ ਆ ਕਦੀ ਕ੍ਰੋਧ ਆ ਜਾਂਦਾ ਹੈ ਕਦੀ ਲੋਭ ਆ ਜਾਂਦਾ ਹੈ ਕਦੀ ਹੋਰ ਬਹੁਤ ਕੁਛ ਸਾਡਾ ਚੱਲਦਾ ਆ ਤਾਂ ਗੁਰੂ ਸਾਹਿਬ ਜੀ ਜਿਹੜੇ ਆ ਉਹ ਕਿਰਪਾ ਅਸੀਂ ਗੁਰਪ੍ਰਸਾਦ ਦੇ ਰੂਪ ਵਿੱਚ ਦੇਖਦੇ ਹਾਂ ਉਹ ਆਪਣੇ ਉਹਨਾਂ ਦਾ ਕੋਈ ਦੁਸ਼ਮਣ ਦੋਸਤ ਤਾਂ ਹੁੰਦਾ ਨਹੀਂਗਾ ਉਹ ਸਾਨੂੰ ਦੇਖਣ ਨੂੰ ਦੁਸ਼ਮਣ ਲੱਗਦਾ ਹੈ ਲੇਕਿਨ ਉਹਨਾਂ ਦੁਸ਼ਮਣ ਕੋਈ ਨਹੀਂ ਹੁੰਦਾ ਉਹ ਦੁਸ਼ਮਣਾਂ ਦੇ ਉੱਤੇ ਵੀ ਜਿਹੜੇ ਆ ਪਰਉਪਕਾਰੀ ਕਰਦੇ ਸੀਗੇ ਸੋ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਅਸੀਂ ਜਦੋਂ ਸਿੱਖ ਇਤਿਹਾਸ ਦੇ ਪੁਰਾਤਨ ਗ੍ਰੰਥ ਹੈ ਜਿਹੜੇ ਸਰੋਤ ਗ੍ਰੰਥ ਹੈ ਉਹਨਾਂ ਨੂੰ ਦੇਖਦੇ ਹਾਂ ਅਤੇ ਉਹਨਾਂ ਦੇ ਵਿੱਚ ਵੀ ਇਹ ਜ਼ਿਕਰ ਆਉਂਦਾ ਆ ਕਿ ਗੁਰੂ ਸਾਹਿਬ ਜੀ ਜਿਹੜੇ ਆ ਆਪਣੇ ਤੀਰ ਦੇ ਨਾਲ ਉਹ ਕਿਉਂਕਿ ਇਹਦਾ ਨਾਮ ਤੀਰ ਹੈ ਜਾਂ ਕਿਰਪਾਨ ਹੈ ਕਿਰਪਾਨ ਦਾ ਮਤਲਬ ਹੀ ਕਿਰਪਾ ਕਿਸੇ 'ਤੇ ਕਰਨੀ ਹੈਗੀ ਉਹ ਕਿਸੇ ਦਾ ਤਲਵਾਰ ਅਤੇ ਕਿਰਪਾਨ ਦੇ ਅਰਥਾਂ ਦੇ ਵਿੱਚ ਵੀ ਬਹੁਤ ਫਰਕ ਹੈ ਤਾਂ ਉਹ ਜਦੋਂ ਕਿਰਪਾ ਹੁੰਦੀ ਹੈ ਕਿਸੇ ਦੇ ਵਿੱਚ ਉੱਤੇ ਤਾਂ ਉਹ ਸਾਰਾ ਕੁਛ ਉਹਦਾ ਧਿਆਨ 'ਚ ਰੱਖਿਆ ਉਹਦੀ ਅਸੀਂ ਕਹਿੰਦੇ ਹਾਂ ਗੁਰੂ ਸਾਹਿਬ ਨੇ ਕਿਸੇ ਨੂੰ ਦਾ ਕਤਲ ਨਹੀਂ ਕੀਤਾ ਗੁਰੂ ਸਾਹਿਬ ਜੀ ਦਾ ਜਿਹੜਾ ਹੁੰਦਾ ਗੁਰੂ ਸਾਹਿਬ ਜੀ ਦੇ ਹੱਥੋਂ ਜੇ ਹੁੰਦਾ ਆ ਤਾਂ ਮੁਕਤੀ ਹੁੰਦੀ ਆ ਕਿਸੇ ਦੀ ਉਹ ਮੁਕਤ ਕਰਦੇ ਆ ਕਿਸੇ ਨੂੰ ਤੋ ਇਸ ਤਰੀਕੇ ਨਾਲ ਗੁਰੂ ਸਾਹਿਬ ਜੀ ਦੇ ਤੀਰਾਂ ਦੇ ਜਿਨ੍ਹਾਂ 'ਤੇ ਬਖਸ਼ਿਸ਼ ਹੋਈ ਉਹ ਮੁਕਤੀ ਦਾ ਜਿਹੜਾ ਆ ਉਹ ਰਾਹ ਪ੍ਰਾਪਤ ਕਰਕੇ ਗਏ ਆ ਸੋ ਇਸ ਕਰਕੇ ਇਹ ਸਹੀ ਗੱਲ ਹੈ ਕਿ ਉਹਨਾਂ ਦੇ ਇਹ ਸਾਡੀਆਂ ਕਹਾਵਤਾਂ ਸਾਡੀਆਂ ਸਾਖੀਆਂ ਦੇ ਵਿੱਚ ਦਾ ਹਿੱਸਾ ਆ ਕਿ ਜਿਹੜਾ ਤੀਰ ਦੀ ਨੋਕ ਦੇ ਨਾਲ ਉਹਨਾਂ ਦਾ ਜਿਹੜਾ ਸੋਨਾ ਹੁੰਦਾ ਸੀਗਾ ਉਹਦਾ ਮਕਸਦ ਇਹ ਦੱਸਿਆ ਜਾਂਦਾ ਹੈ ਕਿ ਜੇਕਰ ਜਿਹਨੂੰ ਲੱਗੇ ਤਾਂ ਉਹ ਆਪਣਾ ਜਿਹੜਾ ਆ ਅੰਤਮ ਕਿਰਿਆ ਜਾਂ ਜੇ ਕੋਈ ਜ਼ਖਮੀ ਹੋ ਜਾਂਦਾ ਤਾਂ ਆਪਣਾ ਇਲਾਜ ਉਹਦੇ ਨਾਲ ਕਰਾ ਸਕੇ ਇਹ ਜਿਹੜਾ ਆ ਅਸਲ 'ਚ ਇਹਦੇ ਰੂਹੀ ਜੀ ਸੰਬੋਲਿਕ ਅਰਥ ਨੇ ਇਹਦੇ ਸ਼ਬਦੀ ਅਰਥ ਜੇ ਅਸੀਂ ਉਹਨਾਂ ਤੋਂ ਪਾਰ ਚਲੇ ਜਾਈਏ ਤਾਂ ਜਿਹੜੇ ਸੰਬੋਲਿਕ ਅਰਥ ਨੇ ਉਹ ਵੱਡੀ ਮਹੱਤਤਾ ਰੱਖਦੇ ਸੰਬੋਲਿਕ ਅਰਥ ਇਹ ਨੇ ਕਿ ਤੁਸੀਂ ਤੁਹਾਡਾ ਕੋਈ ਦੁਸ਼ਮਣ ਨਹੀਂ ਹੈਗਾ ਜਿਹਨੂੰ ਤੁਸੀਂ ਦੁਸ਼ਮਣ ਸਮਝਦੇ ਹੋ ਉਹ ਵੀ ਇੱਕ ਕਿਨਾਇਤ ਦੇ ਵਿੱਚ ਉਹਦਾ ਵੀ ਕੋਈ ਹੱਕ ਬਣਦਾ ਆ ਉਹ ਵੀ ਕਿਸੇ ਹੱਕ ਦਾ ਹੱਕਦਾਰ ਹੈ ਸੋ ਇਸ ਕਰਕੇ ਗੁਰੂ ਸਾਹਿਬਾਨ ਜੀ ਦੇ ਨਾਲ ਜਿਹੜਾ ਜਿੰਨਾ ਵੀ ਅਸੀਂ ਇਤਿਹਾਸ ਪੜ੍ਹਦੇ ਹਾਂ ਅਤੇ ਉਹ ਜਿਹੜਾ ਉਹ ਲੋਕਾਂ ਦਾ ਕਲਿਆਣ ਕਰਨ ਵਾਲਾ ਹੈ ਉਹ ਜਨਤਾ ਦਾ ਕਲਿਆਣ ਕਰਨ ਵਾਲਾ ਹੈ ਸੋ ਇਸੇ ਕਰਕੇ ਅਸੀਂ ਜਿਹੜੇ ਉਹ ਦੇਖ ਰਹੇ ਹਾਂ ਜਦੋਂ ਵੀ ਹੁਣ ਸਾਡੇ ਇੱਕ ਯਾਦ ਦਾ ਹਿੱਸਾ ਬਣ ਚੁੱਕਿਆ ਆ ਕਿ ਜਿਹਨੂੰ ਅਸੀਂ ਵਾਰ ਵਾਰ ਯਾਦ ਕਰਦੇ ਹਾਂ ਚਾਰ ਮੂਏ ਤੋਂ ਕਿਆ ਹੋਏ ਜੀਵਤ ਕਈ ਹਜ਼ਾਰ ਜਿਹੜੇ ਹਜ਼ਾਰ ਪੁੱਤਰ ਨੇ ਗੁਰੂ ਸਾਹਿਬ ਜੀ ਦੇ ਹਜ਼ਾਰਾਂ ਲੱਖਾਂ ਪੁੱਤ ਨੇ
ਉਹ ਦੁਨਿਆਵੀ ਜਿਹੜੇ ਉਹਨਾਂ ਦੇ ਚਾਰ ਪੁੱਤ ਸੀ ਹਾਲਾਂਕਿ ਤੁਸੀਂ ਜੋ ਰੂਹੀ ਜੀ ਅਸੀਂ ਸਿਧਾਂਤਕ ਤੌਰ 'ਤੇ ਦੇਖਣਾ ਹੋਵੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਤਾਂ ਪੰਜ ਪਿਆਰਿਆਂ ਦਾ ਨਾਂ ਪਹਿਲਾਂ ਆਉਂਦਾ ਹੈ ਸਾਹਿਬਜ਼ਾਦਿਆਂ ਦਾ ਬਾਅਦ 'ਚ ਆਉਂਦਾ ਹੈ ਕਿ ਉਹਨਾਂ ਦੇ ਜਿਹੜੇ ਪੰਜ ਪਿਆਰੇ ਆ ਉਹ ਉਹਨਾਂ ਦੇ ਧਾਰਮਿਕ ਅਧਿਆਤਮਿਕ ਪੁੱਤ ਨੇ ਅਤੇ ਅਧਿਆਤਮਿਕ ਪੁੱਤ ਪਹਿਲਾਂ ਆਉਂਦੇ ਆ ਬਾਅਦ ਵਿੱਚ ਉਹਨਾਂ ਦੇ ਜਿਹੜੇ ਬਿੰਦੀ ਪੁੱਤ ਹੈ ਜਿਹੜੇ ਉਹਨਾਂ ਦੇ ਜਿਹੜਾ ਖੂਨ ਦਾ ਰਿਸ਼ਤਾ ਹੈਗਾ ਆ ਉਹ ਬਾਅਦ 'ਚ ਹੁੰਦਾ ਹੈਗਾ ਸੋ ਹਾਲਾਂਕਿ ਸ਼ਹਾਦਤਾਂ ਦੋਨਾਂ ਦੀ ਆਪਣੀ ਥਾਂ 'ਤੇ ਜਿਹੜੀਆਂ ਨੇ ਉਹ ਬੜੀ ਵੱਡੀ ਮਹਾਨਤਾ ਰੱਖਦੀਆਂ ਹੈਗੀਆਂ ਨੇ ਅਸੀਂ ਕਿਸੇ ਨੂੰ ਛੋਟਾ ਵੱਡਾ ਤਾਂ ਨਹੀਂ ਕਹਿ ਸਕਦੇ ਪਰ ਗੁਰੂ ਸਾਹਿਬਾਨ ਨੇ ਆਪਣੇ ਇਤਿਹਾਸ ਰਾਹੀਂ ਇਹ ਸਾਨੂੰ ਦੱਸਿਆ ਆ ਕਿ ਜਿਹੜੇ ਲੋਕ ਨੇ ਜਾਂ ਉਹ ਜਿਹੜਾ ਉਹਨਾਂ ਦਾ ਮਕਸਦ ਸੀ ਮੰਤਵ ਸੀਗੇ ਜੇ ਗਰੀਬ ਸਿੱਖਣ ਕੋ ਦਿਉਂ ਪਾਤਸ਼ਾਹੀ ਯਾਦ ਕਰੇ ਹਮਰੀ ਗਰਿਆਈ ਜਿਨਕੀ ਜਾਤ ਗੋਤ ਕੁਲ ਮਾਹੇ ਸਰਦਾਰੀ ਨਾ ਭਈਕ ਤਾਹੀਂ ਤਿੰਨਕੋ ਸਰਦਾਰ ਉਹਨਾਂ ਨੇ ਸਰਦਾਰੀਆਂ ਉਹਨਾਂ ਨੂੰ ਦਿੱਤੀਆਂ ਜਿਨ੍ਹਾਂ ਦੀ ਸੋਚ ਦੇ ਵਿੱਚੋਂ ਇਹ ਕਦੀ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਚਿੜੀਆਂ ਦੇ ਨਾਲ ਤੁਲਨਾ ਹੋਣ ਵਾਲੇ ਲੋਕ ਜਿਹੜੇ ਆਮ ਲੋਕ ਸੀਗੇ ਉਸ ਸਮੇਂ ਰੂਹੀ ਜੀ ਰਾਜ ਕਰਨਾ ਇੱਕ ਖਾਸ ਲੋਕਾਂ ਦਾ ਹੀ ਹੱਕ ਬਣ ਗਿਆ ਸੀਗਾ ਅਤੇ ਕੋਈ ਸੋਚ ਨਹੀਂ ਸਕਦਾ ਜਿਹੜੀ ਸਾਡੀਆਂ ਸਾਖੀਆਂ 'ਚ ਵੀ ਲਿਖਿਆ ਆ ਕਾਮ ਹਮਾਰਾ ਤੋਲੇ ਤਕੜੀ ਵੀ ਤਕੜੀ ਤੋਲਣ ਵਾਲੇ ਲੋਕ ਨੇ ਜਿਹੜੇ ਉਹਨਾਂ ਨੂੰ ਤਲਵਾਰਾਂ ਫੜਾ ਕੇ ਰਾਜ ਭਾਗ ਦੇ ਮਾਲਕ ਬਣਾ ਦੇਣਾ ਉਹ ਗਰੀਬ ਲੋਕਾਂ ਨੂੰ ਪਾਤਸ਼ਾਹੀ ਦੇ ਦੇਣੀ ਜਿਨ੍ਹਾਂ ਦੀ ਜਾਤ ਗੋਤ 'ਚ ਕਦੀ ਸੋਚਿਆ ਵੀ ਨਹੀਂ ਸੀ ਜਾ ਸਕਦਾ ਉਹ ਉਹਨਾਂ ਨੇ ਵੱਡਾ ਇਨਕਲਾਬ ਜਿਹੜਾ ਆ ਧਰਤੀ 'ਤੇ ਲੈ ਕੇ ਆਉਂਦਾ ਉਹ ਇਨਕਲਾਬ ਕੌਣ ਲੈ ਕੇ ਆਇਆ ਉਹ ਇਨਕਲਾਬ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਲੈ ਕੇ ਆਈਆਂ ਉਹ ਇਨਕਲਾਬ ਧਰਤੀ 'ਤੇ ਉੱਤੇ ਆਇਆ ਨਹੀਂ ਤਾਂ ਰੂਹੀ ਜੀ ਐਡੀ ਵੱਡੀ ਸਟੇਟ ਏਸ਼ੀਆ ਦੇ ਵਿੱਚ ਜਿਨ੍ਹਾਂ ਦਾ ਧਰਤੀ ਦੇ ਉੱਤੇ ਸੂਰਜ ਨਾ ਛਿਪਦਾ ਹੋਵੇ ਐਡਾ ਵੱਡਾ ਉਸ ਸਮੇਂ ਦਾ ਰਾਜਤੰਤਰ ਸੀਗਾ ਉਹਨੂੰ ਤੁਸੀਂ ਟੱਕਰ ਦੇਣੀ ਹੈ ਇਹ ਛੋਟਾ ਕੰਮ ਨਹੀਂ ਬਹੁਤ ਹਾਂਜੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਸਕਦੀ ਇਸ ਸਮੇਂ ਅਤੇ ਜੇ ਕਹੀਏ ਤਾਂ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਸਾਹਿਬਜ਼ਾਦਿਆਂ ਨੂੰ ਇੰਨੀ ਛੋਟੀ ਉਮਰ ਵਿੱਚ ਵੀ ਪਤਾ ਸੀ ਕਿ ਅਸੀਂ ਆਪਣਾ ਧਰਮ ਨਹੀਂ ਛੱਡਣਾ ਅਤੇ ਅੱਜ ਕੱਲ੍ਹ ਦਾ ਯੂਥ ਵੇਖੋ ਜੇ ਉਹਦਾ ਕਾਫੀ ਹਿੱਸਾ ਕਿਸ ਵੇਲੇ ਪਾਸੇ ਜਾ ਰਿਹਾ ਬਿਲਕੁਲ ਜੀ ਸਾਡਾ ਜਿਹੜਾ ਯੂਥ ਹੈ ਅਸੀਂ ਕੱਲ੍ਹ ਵੀ ਦੇਖ ਰਹੇ ਸੀ ਵੱਡੀ ਗਿਣਤੀ ਦੇ ਵਿੱਚ ਉਹ ਆਪਣੇ ਇਤਿਹਾਸ ਤੋਂ ਜਿਹੜਾ ਆ ਵਾਕਫ ਨਹੀਂ ਹੈ ਉਹ ਮੇਲੇ 'ਚ ਜਾ ਰਿਹਾ ਆ ਉਹ ਇੱਕ ਮੇਲਾ ਰੂਪ ਦੇਖ ਕੇ ਦੇਖਣ ਜਾ ਰਿਹਾ ਆ ਉਹ ਉੱਥੇ ਭੀੜ ਦੇਖਣ ਜਾ ਰਿਹਾ ਆ ਉਹ ਇਤਿਹਾਸ ਤੋਂ ਉਹਦੇ ਵਿੱਚ ਮੈਂ ਨੌਜਵਾਨਾਂ ਨੂੰ ਘੱਟ ਜ਼ਿੰਮੇਵਾਰ ਸਮਝਦਾ ਸਾਡੀ ਪੀੜ੍ਹੀ ਸਾਡੀ ਰਾਜਨੀਤਿਕ ਲੀਡਰਸ਼ਿਪ ਸਾਡੀ ਧਾਰਮਿਕ ਲੀਡਰਸ਼ਿਪ ਸਮਾਜਿਕ ਲੀਡਰਸ਼ਿਪ ਜ਼ਿਆਦਾ ਜ਼ਿੰਮੇਵਾਰ ਹੈ ਅਸੀਂ ਆਪਣੇ ਸਮਾਜ ਦੇ ਵਿੱਚ ਮਸ਼ੀਨਾਂ ਪੈਦਾ ਕਰ ਰਹੇ ਹਾਂ ਪੈਸੇ ਪਦਾਰਥ ਇਕੱਠਾ ਕਰਨ ਵਾਲੀਆਂ ਪੈਸੇ ਕਮਾਉਣ ਵਾਲੀਆਂ ਅਤੇ ਅਸੀਂ ਉਹ ਲੋਕ ਨਹੀਂ ਘੜ ਘਾਟ ਅਤੇ ਲੋਕਾਂ ਦੀ ਘੜ ਨਹੀਂ ਰਹੇ ਜਿਹੜੇ ਲੋਕਾਂ ਵਾਸਤੇ ਜਿਉਂਦੇ ਹੋਣ ਜਿਹੜੇ ਲੋਕਾਂ ਦਾ ਮਕਸਦ ਆਪਣੇ ਜਿਹਨੂੰ ਗੁਰਬਾਣੀ 'ਚ ਕਿਹਾ ਬਬਾਣੀਆਂ ਕਹਾਣੀਆਂ ਪੁੱਤ ਸਪਿਤ ਕਰੇ ਨਾ ਆਪਣੇ ਵੱਡਿਆਂ ਦੇ ਆਪਣੀ ਵਿਰਾਸਤ 'ਤੇ ਕਾਇਮ ਰਹਿਣ ਵਾਲੇ ਲੋਕ ਨੇ ਜਿਹੜੇ ਉਹ ਅਸੀਂ ਜਦੋਂ ਪੈਦਾ ਹੀ ਨਹੀਂ ਕੀਤੇ ਬੀਜ ਨਹੀਂ ਬੀਜਿਆ ਅਤੇ ਉਹਦਾ ਫਲ ਜਿਹੜਾ ਉਸ ਤਰ੍ਹਾਂ ਦਾ ਨਹੀਂ ਮਿਲਣਾ ਜਿਹੜਾ ਹੁਣ ਜਿਹੜਾ ਆ ਨਵੀਂ ਜਿਹੜੀ ਪੀੜ੍ਹੀ ਹੈ ਉਹਦੇ ਵਿੱਚ ਪਹਿਲਾਂ ਨਾਲੋਂ ਕੁਛ ਸੁਧਾਰ ਹੋ ਰਿਹਾ ਆ ਅਤੇ ਉਹਨੂੰ ਲੱਗਦਾ ਕਿ ਗੁਰੂ ਸਾਹਿਬ ਨੇ ਜਿੰਨੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ ਇਹਨਾਂ ਦਾ ਅਸਰ ਜ਼ਰੂਰ ਪਏਗਾ ਅਤੇ ਇਸ ਪਾਸੇ ਵੀ ਮੋੜਾ ਜ਼ਰੂਰ ਪੈਣ ਦੇ ਅਸੀਂ ਆਸਵੰਦ ਜੀ ਖੁਸ਼ਹਾਲ ਸਿੰਘ ਜੀ ਇਸ ਦੇ ਨਾਲ ਹੀ ਸਾਡਾ ਅੱਜ ਦਾ ਗੁੱਡ ਮਾਰਨਿੰਗ ਸੰਗਤ ਪ੍ਰੋਗਰਾਮ ਇੱਥੇ ਸਮਾਪਤ ਹੁੰਦਾ ਹੈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਪ੍ਰੋਗਰਾਮ ਵਿੱਚ ਆਏ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਸਤਿ ਸ਼੍ਰੀ ਅਕਾਲ